जस पंजाबी देख रहे सारे दर्शकों का जी आया नू मैं हाँ तुहाडे नाल हरकीरत सिंह आलू वाली विश्व भर के वसदे सारे व्यूअर्स मेरी तरफों प्यार भरी सत श्री अकाल दोस्तों लैके हाजिर हाँ तुहाडा हरमन प्यारा प्रोग्राम अज का मुद्दा इस मंच के उत्ते शुरुआत सब तो पहला जिवें आपां दर्शकों नू दस्या सीगा कि यह पूरा जिहड़ा वीक है असी छोटे साहबजादे ते माता गुजरी जी नूं समर्पित किया होया उन्हां दी लसानी शहादत नूं जस ब्रॉडकास्टिंग की टीम याद भी कर रही है तो सलाम भी कर रही है। तो इस शुरुआत दे विच मैं सब तो पहला चाहना कि असी 20 सैकेंड मौन रह के 20 सैकेंड अख बंद करके सिमरन करके उन्हां दी लसानी शहादत नूं याद करिए। बहुत बहुत धन्यवाद। सिर जावे तो जावे मेरा सिखी सिदक ना जावे इस गल नूं अमली जामा पहनाया सीगा वड्डे साहबजादियां ने छोटे साहबजादियां ने और माता गुजरी जो कि कह गए सीगे कि देश कौम दे खातर अपने उन्होंने पति नूं वारिया अपने पुत नूं वारिया अपने पोतियां नूं वारिया और खुद अपने आप नूं भी वारिया। तो अज उन्हां दा बलिदान सानूं याद आउंदा है इतिहास के पन्ने अज भी जब असी पढ़ते हाँ तो साढ़े अखा तो हंझू डिग आते हैं जिमें कि असी तुहानू दस्या सीगा बिल्कुल ए आखिरी हुण वीक है अखीरले इस वीक दे विच जो कुछ 2018 दे विच होया उस उत्ते असी विचार वटांदरा कर रहे हैं मुद्दे दे उत्ते इस मंच दे उत्ते और अज भी असी जिस मुतलक गलबात करांगे जिस बारे विचार असी करांगे अज असी कहा सी कि धर्म जिहड़ा है सियासत जिहड़ी है अजकल तुसी किस पासे वेख रहे हो तुहानू लगदा कि धर्म जिहड़ा उह थल्ले हो गया सियासत उच्ची हो गई है तो अस इसी नू लैके जिहड़ा हुण विचार वटांदरा पब्लिक डोमेन दे उत्ते एक डायलॉग बनिया होया अज इस मंच दे उत्ते असी उसकी शुरुआत करांगे। धार्मिक मसलियां नू लैके 2018 दे विच सब तो वड्डी आवाज़ सुनन नू मिली 1984 सिख जेनोसाइड की उस नसलखुशी की जो कि 34 साल पहला हुई सी जिन्हों लैके हम हाल फिलहाल दे विच चर्चा भी जिहड़ी है हो रही है सुरखियां भी हैं सामने आ रही हैं साढ़े सज्जन कुमार नू सज़ा हुंदी है और 34 साल तो लैके इहदे उत्ते पॉलिटिक्स भी असी लगातार वेखी है। जेकर अज छोटे साहबजादे होंदे जेकर अज माता गुजरी होंदी गुरु साहब होंदे तो वेख के उन्हां नू की लग रहा हुंदा या फिर अगर वह वेख भी रहे ने तो अज वो इस सारिया गल्लां नू वेख के किवें महसूस कर रहे होणगे। मैं दर्शकों की जानकारी लिए जरूर दसना चाहना कि हाल फिलहाल दे विच 1984 नसलखुशी का मुद्दा पूरे 2018 दे विच इस तरीके नाल गरमाया कि वह हुण भी बदस्तूर जारी है। एक रिपोर्ट मैं तुहानू दिखाण जा रहा उस रिपोर्ट दे विच तुहानू नज़र आएगा एक बहुत वड्डा बयान कांग्रेस के एक लीडर वालों दिता गया सी कि जब वड्डा पेड़ डिगदा है तो धरती हिलदी है तो राजीव गांधी जो कि इंदिरा गांधी के पुत सन उन्होंने यह बयान जारी किया सीगा। उस तो बाद 1984 सिख जेनोसाइड होंदा है एन वड्डी तादाद दे विच सिखां नू टारगेट करके मारिया जाता है यह 34 साल तो गल असी सुनते हुए आ रहे हैं। लेकिन हुण राजीव गांधी नू लैके पंजाब दी धरती दे उत्ते की कुछ वेखण नू मिल रहा है यह रिपोर्ट सब कुछ बयान कर रही है। ये तीन तस्वीरां अपने आप च बहुत कुछ बयान कर रही ने। पहली तस्वीर अकालियां वालों साबका प्रधानमंत्री राजीव गांधी दे कीते गए अपमान दी है। दूजी तस्वीर कांग्रेस दी है जिन्हां दुध नाल बुत नू साफ कीता। पर तीजी तस्वीर बेहद दिलचस्प है जिहड़ी अपने आप च कई सवाल खड़े कर रही है। राजीव गांधी दे बुत नू अपनी पग नाल साफ कर रहा है शख्स कांग्रेसी आगू गुरसिमरन मांडे जिहड़ा अपनी पग नाल बुत दी कलक साफ कर रहा है ते खुद नू टकसाली कांग्रेसी होण दा
दावा कर रहा है। अकालिया ने चौरासी का सहारा लेंदे इस घटना नूं अंजाम दिता। यूथ अकाली दल लीडर गुरदीप सिंह गोशा ते मीतपाल सिंह दुगरी ने कहा कि राजीव गांधी ही 1984 च सिखां दे कतलां दा मास्टरमाइंड है। दोवां लीडरां ने कहा कि उन्हां नूं अपने किते दा कोई पछतावा नहीं। मैं समझदा अज फिर हिंदुस्तान दे विच अग लगाना चाहते हैं, इन्हां दीआं निशानियां बिल्कुल नहीं बनिया चाहिए। ए एक दूजी गल, भारत रत्न अवार्ड ने इन्हूं नवाजा गया, राजीव गांधी ने अचीवमेंट दसन, इहदी अचीवमेंट सी इन्हां ने सिखां नूं कतलेआम करवाया। तो इंदिरा गांधी के कतल तो बाद इन्हें जो दंगे जो कतलेआम सिखां दा कराया, जो हिंदू सिख एकता दे विच पाड़ पाया, असीं बिल्कुल बर्दाश्त नहीं करांगे। अज एक शुरुआत की है तो आने वाले टाइम च असीं कोई भी इहदे बुत असीं काले भी करांगे, इहदे हत्थ लाल भी करांगे, इहदे जिहड़ियां भी निशानियां असीं मिटावांगे। अज असी राजीव गांधी का जड़ा इत्थे बुत लग्या लुधियाने दे विच, इहदा मूँह काला करके इहदे हत्थ जड़े आ लाल रंगना कीते आ, जिहड़े कि पहलां ही खून नाल रंगे होए आ। राजीव गांधी एक इहो जिहा बंदा रहा कि जिहड़ा सज्जन कुमार ते टाइटर तो भी वड्डा कातल आ, क्योंकि सारे दंगे इहने कराए आ। ते मैं अपील करदा कि जिथे जिथे भी इंदिरा गांधी दे ते राजीव गांधी दे बुत लगे आ, उत्थे इहनां दा मूँह काला कीता जावे ते हत्थ लाल कीते जाण। उधर पग नाल बुत साफ करने वाले कांग्रेसी ने अकालिया खिलाफ परचा दर्ज करने की मांग की थी। मैं अपने बेटे को गड्डी करने बजाय तू मोटरसाइकिल कट भी फटाफट आप चलीए, भी मेरे दिल च रह नहीं होया भी मैं कहा भी मैं राजीव गांधी जी का पक्का सिपाही हाँ, कांग्रेस पार्टी बिलोंग करदा, गांधी परिवार को मैं सत्कार करदा, साढ़े राहुल गांधी जी, प्रियंका जी, श्रीमती सोनिया गांधी जी, भी जोड़ा यह काम किया उन्होंने घोर निंदा करदा मैं उन्होंने अकाली दल वाली अकाली दल का परचा दर्ज होना चाहिए। मैं तुरंत इतने आया, मैं अपनी पगड़ी उतार के पगड़ी उतार के साफ किया, दुध मंगाया, दुध मंगा के धोता श्री राजीव गांधी जी का बुत। अकाली वर्करां वालों राजीव गांधी नूं सिखां दा कातल कह के उन्हां दा विरोध किया जा रहा है, पर वड्डा सवाल यह है कि सिख विरोधी होण ते सिख दंगियां च शमूलियत दे इल्जामां कारण राजीव गांधी दा विरोध हो रहा है, तो दूजे पासे एक सिख वालों ही अपनी पग नाल बुत नूं साफ किते जाणा किन्ना कु जायज़ है। न्यूज़ डेस्क रिपोर्ट, जस टीवी। ते कांग्रेस लीडर रवनीत बिट्टू भी उत्थे पहुंचे और जब मीडिया ने सवाल किया श्रोमणी अकाली दल के प्रधान सुखबीर बादल होरां तो, उन्होंने कहा कि कैप्टन अमरिंदर सिंह नूं सोनिया गांधी का अते राहुल गांधी का भी मूँह काला करना चाहिए। यह तो जो साडे लीडर ने किया बिल्कुल ठीक किया। कैप्टन अमरिंदर सिंह ने हुक्म जारी किए हैं जिन्हां ए दो अकालिया ने राजीव गांधी के पुतले के उत्ते रंग किया, काला पेंट थोपिया, उन्होंने गिरफ्तार करना चाहिए और बनती कार्रवाई उन्होंने उत्ते करनी चाहिए है। यह बयान भी एक बार तुम सुन लो भी की उन्होंने राजनीति हूँ बुद्धाना छेड़खानी की रह गई की कल मैदाना के बलान के बिल्कुल जी गुरु ग्रंथ साहब ने बेअदबी जदों की हुई आ सारे पंजाब के 2 करोड़ लोगों ने अकाली दल के मूँह से कालत फोरी हुई है, पक्की कालस आ जी अकाली दल के मूँह से फिरी हुई आ। पर वो अजे भी मैं समझदा उन्होंने ये सुरत नहीं आई भी लोगों ने नकारे हुए, लोगों ने दिखोर दकारे हुए जोड़े वो यह जी हरकत करते हैं। दुख होया कदे लुधियाने के यह जी गल कदे देखने नहीं मिली सी, पंजाब देखने नहीं मिली सी। टुकड़े टुकड़े बंब ना उड़ाया सी तुसी उहदी बुतना छेड़खानियां करते हो, भय लगता कांग्रेसी दे मूहरे आउण नूं, आओ मुकाबला करो मैदान, है हिम्मत है जान तो करो मुकाबला। पर यह मैनू यह विश्वास है भी सुखबीर सिंह बादल माफ़ी भी मंगेगा तो सुखबीर सिंह बादल ये पार्टी नूं पार्टी ये जिहड़े पार्टी दे विच जिन्हां ने भी हरकत की उन्हां नूं पार्टी तों बाहर कढेगा तो माड़ी मोटी मैं समझदा जिहड़ी आ लोकां दे विच छवि आ उह बच सकदी आ। नहीं ये जापदा है, ये जापूगा भी सुखबीर सिंह बादल दे इशारे ते ये बहुत ही छोटी हरकत आ जिहड़ी उन्हां दे पोलिटिकल लोकां ने कीती आ। उधर श्रोमणी अकाली दल दे प्रधान सुखबीर सिंह बादल नूं अपने वर्करां दी हरकत ते किसी तरह का कोई मलाल नहीं, बल्कि उल्टा सुखबीर ने कैप्टन नूं गांधी परिवार दे मूंह ते कालक पोथण दी सलाह दित्ती। जे सच्चा सिख है कैप्टन आप काल मने अपने मसले गांधी परिवार दे मूंह ते, गांधी परिवार जिन्हें हजारां सिखां दा कतलेआम कीता है उहदी हिमायत कर रहे है, इह तो माड़ा इंसान नहीं हो सकदा जिहड़ा दोषियों नूं जिहड़े कतलेआम कीता हजारां सिखां दे उहनां दोषियों की सपोर्ट करे। फिलहाल साबका प्रधानमंत्री दे बुत नूं बेशक साफ कर दिता गया, पर मामले ने पंजाब दी सियासत जरूर तपा दिती है। अकाली दल दे प्रधान दा अजिहा बयान उन्हां वर्करां नूं वर्जण दी बजाय हल्लाशेरी देण बराबर है जिन्हां इस घटना नूं अंजाम दिता है। लुधियाणा तों नरिंदर महेंद्रू दे नाल न्यूज़ डेस्क रिपोर्ट, जस टीवी।
ਤੁਸੀਂ ਰਿਪੋਰਟ ਵੇਖੀ, ਰਿਪੋਰਟ ਤੋਂ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ ਕਿ ਕਿਸ ਪਾਸੇ ਸਿਆਸਤ ਨੂੰ ਤੁਰ ਰਹੀ ਹੈ। ਲੇਕਿਨ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਇੱਕ ਅਹਿਮ ਗੱਲ ਹੋਰ ਵੀ ਦੱਸ ਦੇਵਾਂ। ਭਾਰਤ ਰਤਨ ਅਵਾਰਡ ਜਿਹੜਾ ਰਾਜੀਵ ਗਾਂਧੀ ਨੂੰ ਦਿੱਤਾ ਗਿਆ, ਉਹ ਅਸੈਂਬਲੀ ਦੇ ਵਿੱਚ ਮਤਾ ਪਾਸ ਕੀਤਾ ਗਿਆ ਸੀਗਾ ਦਿੱਲੀ ਦੀ, ਜਿੱਥੇ ਅਰਵਿੰਦ ਕੇਜਰੀਵਾਲ ਨੇ ਇਹਦੀ ਹਿਮਾਇਤ ਕੀਤੀ ਸੀਗੀ ਕਿ ਹਾਂ, ਰਾਜੀਵ ਗਾਂਧੀ ਦਾ ਭਾਰਤ ਰਤਨ ਅਵਾਰਡ ਵਾਪਸ ਲੈਣਾ ਚਾਹੀਦਾ ਹੈ। ਲੇਕਿਨ 10 ਜਨਪਦ ਤੋਂ ਕੀ ਬੈਕ ਗੇਟ ਦੇ ਵਿੱਚ ਬੈ ਕੇ ਗੱਲਬਾਤ ਹੁੰਦੀ ਹੈ ਕਿ ਕੇਜਰੀਵਾਲ ਯੂ ਟਰਨ ਲੈ ਲੈਂਦੇ ਹਨ ਕਿ ਨਹੀਂ, ਭਾਰਤ ਰਤਨ ਅਵਾਰਡ ਰਾਜੀਵ ਗਾਂਧੀ ਤੋਂ ਵਾਪਸ ਨਹੀਂ ਲੈਣਾ ਚਾਹੀਦਾ। ਅਤੇ ਇਹ ਜਿਹੜੀ ਹੁਣ ਸਿਆਸਤ ਭਗਦੀ ਜਾ ਰਹੀ ਹੈ ਇਸ ਮੁੱਦੇ ਨੂੰ ਲੈ ਕੇ, ਇਸ ਉੱਤੇ ਜਦ ਜਸ ਬ੍ਰੌਡਕਾਸਟਿੰਗ ਦੀ ਟੀਮ ਨੇ, ਅਸੀਂ ਜਦ ਸੀਨੀਅਰ ਲੀਡਰਸ ਜਿਹੜੇ ਓਵਰਸੀਜ਼ ਦੇ ਵਿੱਚ ਪ੍ਰੈਜੀਡੈਂਟ ਨੇ ਕਾਂਗਰਸ ਦੇ, ਜਦ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਸੀਗੀ, ਉਹਨਾਂ ਨੇ ਵੀ ਬਹੁਤ ਵੱਡੇ ਬਿਆਨ ਸਾਨੂੰ ਦਿੱਤੇ ਸੀਗੇ, ਉਹ ਬਿਆਨ ਵੀ ਅਸੀਂ ਤੁਹਾਨੂੰ ਸੁਣਾਵਾਂਗੇ ਇਸ ਨਿੱਕੇ ਜਿਹੇ ਵਕਫੇ ਤੋਂ ਉਸ ਪਾਰ। ਦੋਸਤੋ, ਮੁੜ ਹਾਜ਼ਰ ਹਾਂ ਤੁਹਾਡੀ ਖਿਦਮਤ ਦੇ ਵਿੱਚ। ਅੱਜ ਦਾ ਮੁੱਦਾ ਲੈ ਕੇ ਗੱਲ ਅਸੀਂ ਕਰ ਰਹੇ ਸੀਗੇ ਰਾਜੀਵ ਗਾਂਧੀ ਦੇ ਪੁਤਲੇ ਦੇ ਉੱਤੇ ਕਾਲਾ ਪੇਂਟ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵੱਲੋਂ ਲਾਇਆ ਗਿਆ, ਉਹਦੀ ਹਿਮਾਇਤ ਕਰਦੇ ਹੋਏ ਕੈਪਟਨ ਅਮਰਿੰਦਰ ਸਿੰਘ ਨਜ਼ਰ ਤਾਂ ਨਹੀਂ ਆਏ, ਨਾ ਹੀ ਰਵਨੀਤ ਸਿੰਘ ਬਿੱਟੂ ਅਤੇ ਹੋਰ ਜਿਹੜੇ ਤਮਾਮ ਕਾਂਗਰਸ ਲੀਡਰ ਹਨ ਉਹ ਨਜ਼ਰ ਨਹੀਂ ਆਏ ਪੰਜਾਬ ਦੇ ਵਿੱਚ ਕਿ ਇਹ ਜਿਹੜਾ ਪੇਂਟ ਕੀਤਾ ਗਿਆ ਇਹ ਸਹੀ ਹੈਗਾ। ਉਹਨਾਂ ਨੇ ਕਿਹਾ ਕਿ ਬਿਲਕੁਲ ਗਲਤ ਹੈ ਔਰ ਇਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ। ਅਤੇ ਕਾਂਗਰਸ ਲੀਡਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਹਨ ਪੰਜਾਬ ਦੇ ਵਿੱਚ ਕਿ ਅਸੀਂ 1984 ਸਿੱਖ ਜੈਨੋਸਾਈਡ ਨਸਲਖੁਸ਼ੀ ਦਾ ਵਿਰੋਧ ਕਰਦੇ ਹਾਂ, ਇਹ ਨਹੀਂ ਹੋਣਾ ਚਾਹੀਦਾ ਸੀਗਾ, ਤਾਂ ਫਿਰ ਉਹ ਰਾਜੀਵ ਗਾਂਧੀ ਦੀ ਹਿਮਾਇਤ ਕਰਦੇ ਹੋਏ ਕਿਉਂ ਨਜ਼ਰ ਆਉਂਦੇ ਹਨ? ਇਹ ਵੱਡੇ ਸਵਾਲ ਸ਼੍ਰੋਮਣੀ ਅਕਾਲੀ ਦਲ ਦੇ ਵੱਖ ਵੱਖ ਜਿਹੜੇ ਲੀਡਰ ਹਨ ਉਹ ਪੁੱਛ ਰਹੇ ਹਨ ਕਾਂਗਰਸ ਲੀਡਰਾਂ ਤੋਂ। ਲੇਕਿਨ ਜਦ ਜਸ ਬ੍ਰੌਡਕਾਸਟਿੰਗ ਦੀ ਟੀਮ ਨੇ ਇਹੀ ਸਵਾਲ ਕਾਂਗਰਸ ਦੇ ਓਵਰਸੀਜ਼ ਪ੍ਰੈਜ਼ੀਡੈਂਟ ਮੋਹਿੰਦਰ ਸਿੰਘ ਗਿਲਜੀਆ ਤੋਂ ਪੁੱਛਿਆ ਸੀਗਾ, ਤੁਹਾਨੂੰ ਅਗਰ ਯਾਦ ਹੋਣਾ ਤਾਂ ਉਹਨਾਂ ਨੇ ਕੁਝ ਆਪਣਾ ਬਿਆਨ ਜਾਰੀ ਕੀਤਾ ਸੀਗਾ, ਇੱਕ ਵਾਰੀ ਤੁਸੀਂ ਉਹ ਵੀ ਸੁਣ ਲਓ, ਉਹ ਵੀ ਤੁਸੀਂ ਚੇਤੇ ਕਰ ਲਓ। ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਜੀ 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 ਮਹਿੰਦਰ ਸਿੰਘ ਜੀ, ਮਹਿੰਦਰ ਸਿੰਘ ਜੀ ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ? ਹਾਂਜੀ ਆ ਰਹੀ, ਆ ਰਹੀ ਜੀ, ਮੈਨੂੰ ਆਵਾਜ਼ ਤੁਹਾਡੀ ਆ ਰਹੀ, ਬਿਲਕੁਲ ਆ ਰਹੀ। ਗੋ ਅਹੈਡ ਗੋ ਅਹੈਡ, ਆਈ ਜਸਟ ਵਾਂਟ ਯੂਅਰ ਓਪਨਿੰਗ ਕਮੈਂਟ, ਮੈਂ ਤੁਹਾਡੇ ਓਪਨਿੰਗ ਕਮੈਂਟ ਚਾਹਨਾ। ਮੈਂ ਬੇਨਤੀ ਕਰਨਾ ਚਾਹਨਾ ਹੈ ਕਿ ਜੋ ਵੀ ਕੋਰਟ ਦਾ ਫੈਸਲਾ ਹੈ, ਮੈਂ ਉਹਦਾ ਦਿਲ ਦੀਆਂ ਡਗਾਈਆਂ ਤੋਂ ਉਹਦਾ ਸਵਾਗਤ ਕਰਦਾ ਜੀ, ਔਰ ਮੈਂ ਅੰਤਰਿਕ ਖੁਸ਼ੀ ਮਹਿਸੂਸ ਕਰਦਾ। ਮੈਂ ਸਮਝਦਾ ਕਿ ਦੇਰ ਆਵੇ ਦਰੁਸਤ ਆਵੇ ਜੀ, ਤੇ ਕਾਨੂੰਨ ਤੋਂ ਉੱਪਰ ਕੋਈ ਨਹੀਂ ਹੈ, ਚਾਹੇ ਕੋਈ ਵੀ ਉਹ ਜਿੰਨੀ ਮਰਜ਼ੀ ਵੱਡੀ ਤਾਕਤਵਰ ਕੁਰਸੀ ਤੇ ਬੈਠਾ ਹੋਵੇ, ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ ਜੀ, ਪਰ ਕਾਨੂੰਨ ਤੋਂ ਉੱਪਰ ਕੋਈ ਨਹੀਂ ਹੈ। ਤੇ ਤੁਸੀਂ ਮੰਨਦੇ ਹੋ ਕਿ ਸੱਜਣ ਕੁਮਾਰ ਨੇ ਜੋ ਕੀਤਾ ਸੀਗਾ ਉਹਦਾ ਖਾਮਿਆਜ਼ਾ ਉਹਨੂੰ ਭੁਗਤਣਾ ਪਿਆ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਗਦੀਸ਼ ਟਾਈਟਲਰ ਨੂੰ ਵੀ ਭੁਗਤਣਾ ਪਏਗਾ? ਕੋਈ ਮੈਂ ਅੱਗੇ ਕਿਹਾ ਸੱਜਣ ਕੁਮਾਰ ਹੋਵੇ ਜਗਦੀਸ਼ ਟਾਈਟਲਰ ਹੋਵੇ ਤਾਂ ਕੋਈ ਉਸ ਤੋਂ ਕੋਈ ਵੱਡਾ ਵੀ ਹੋਵੇ ਜਿਹਨੇ ਕਿਸੇ ਵੀ ਨੇ ਕਿਸੇ ਵੀ ਇਨਸਾਨ ਨੇ ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਚਾਹੇ ਸਾਡੀ ਪਾਰਟੀ ਕਾਂਗਰਸ ਪਾਰਟੀ ਨਾਲ ਚਾਹੇ ਮਹਿੰਦਰ ਸਿੰਘ ਜੀ ਤੁਸੀਂ ਇਹ ਗੱਲ ਕਹਿ ਰਹੇ ਹੋ ਤੁਹਾਡੇ ਜਿਹੜੇ ਸੀਨੀਅਰ ਲੀਡਰਸ਼ਿਪ ਹੈ ਉਹ ਗੱਲ ਕਿਉਂ ਨਹੀਂ ਕਹਿੰਦੀ ਹੈ, ਉਹ ਕਿਉਂ ਦਬੀ ਦਬੀ ਜ਼ੁਬਾਨ 'ਚ ਬੋਲਦੀ ਹੈ ਫਿਰ ਇਹ ਸਾਰੀ ਗੱਲਾਂ? ਮੈਂ ਗੱਲ ਕਹਿੰਦਾ ਕਿ ਮੈਂ ਕਾਂਗਰਸੀ ਬਾਅਦ ਚ ਪਹਿਲਾਂ ਸਿੱਖ ਹਾਂ ਜੀ, ਪਰ ਮੈਂ ਅਪਰੀਸ਼ੀਏਟ ਜਿਹੜੇ ਹੋਰ ਸਿੱਖ ਨੇ ਕਾਂਗਰਸ ਦੇ ਵਿੱਚ ਵਸਦੇ ਹਨ ਭਾਰਤ ਦੇ ਵਿੱਚ, ਇੱਕ ਵਾਰੀ ਉਹ ਵੀ ਸਾਹਮਣੇ ਆ ਕੇ ਆਪਣਾ ਸਟੈਂਡ ਜ਼ਰੂਰ ਕਲੀਅਰ ਕਰਨ। ਮੈਂ ਜਿਹੜੀ ਗੱਲ ਕਹਿਣਾ ਵੀ ਜੀ ਗੱਲ ਇਸ ਤਰ੍ਹਾਂ ਹੈ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਮੈਂ ਬਿਲਕੁਲ ਕਾਂਗਰਸੀ ਹਾਂ, ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ, ਮੈਂ ਇੰਡੀਅਨ ਓਵਰਸੀਜ਼ ਕਾਂਗਰਸ ਯੂਐਸਏ ਦਾ ਪ੍ਰਧਾਨ ਹਾਂ, ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਮੇਰੇ ਲੀਡਰ ਨੇ ਸ਼੍ਰੀ ਰਾਹੁਲ ਗਾਂਧੀ ਜੀ ਜੀ, ਤੇ ਮੈਂ ਸਮਝਦਾ ਕਿ ਕੋਈ ਵੀ ਇਨਸਾਨ ਹੈ ਜੇ ਉਹ ਕਿਉਂ ਨਹੀਂ ਕਹਿੰਦੇ ਰਾਹੁਲ ਗਾਂਧੀ ਜੀ ਨੂੰ ਕਿ ਸਿੱਖ ਡਾਇਸਪੋਰਾ ਅੱਜ ਵੀ ਬਹੁਤ ਅਫਸੋਸ ਮਹਿਸੂਸ ਕਰਦਾ, ਤੇ ਇੱਕ ਵਾਰੀ ਖੁੱਲ ਕੇ ਮਾਫੀ ਮੰਗਣ ਇੰਡੀਆ ਸਿੱਖ, ਸਾਡੀ ਕੌਮ ਵੈਸੇ ਬੜੀ ਇੱਕ ਮਿੰਟ ਲਾਉਂਦੀ ਹੈ ਮਾਫ ਕਰਨ ਦੇ ਵਿੱਚ, ਕਰਦੇਗੀ ਮਾਫ ਜੇਕਰ ਕਰਦੇ ਹਨ, ਇੱਕ ਵਾਰੀ ਖੁੱਲ ਕੇ ਸਾਹਮਣੇ ਬੋਲਣ ਜੋ ਗਲਤੀ ਹੋ ਗਈ ਮੇਰੇ ਪਿਤਾ ਤੋਂ ਜੋ ਉਹਨਾਂ ਨੇ ਗੱਲ ਕਹੀ ਸੀਗੀ, ਮੈਂ ਉਸ ਗੱਲ ਦੀ ਮਾਫੀ ਮੰਗਦਾ। ਪ੍ਰਧਾਨ ਮੰਤਰੀ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਤੋਂ ਕਿਉਂ ਮਾਫੀ ਮੰਗਵਾਉਂਦੇ ਹਨ? ਖੁੱਲ ਕੇ ਸਾਹਮਣੇ ਆਉਣ। ਗੱਲ ਸੁਣੋ ਜੀ, ਸਾਡੀ ਜਦੋਂ ਡਾਕਟਰ ਸਾਹਿਬ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਨ ਹਿੰਦੁਸਤਾਨ ਦੇ, ਤੇ ਉਹਨਾਂ ਨੇ ਖੁੱਲ ਕੇ ਆ ਕੇ ਇਸ ਚੀਜ਼ ਦਾ ਅਹਿਸਾਸ ਕੀਤਾ ਸੀ, ਬਾਕੀ ਕੀ ਰਹਿ ਗਿਆ? ਜਦੋਂ ਸਾਡੀ ਪਾਰਟੀ ਦੇ ਪ੍ਰਧਾਨ ਮੰਤਰੀ ਇਹ ਗੱਲ ਨੂੰ ਅਹਿਸਾਸ ਕਰ ਲਿਆ ਤਾਂ ਬਾਕੀ ਕੀ ਰਹਿ ਗਿਆ? ਤੇ ਤੁਸੀਂ ਮੰਨਦੇ ਹੋ ਕਿ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਨੇ ਮੰਨ ਲਈ ਸਾਬਕਾ ਪ੍ਰਧਾਨ ਮੰਤਰੀ ਤੇ ਉਹ ਦੈਟ ਇਜ਼ ਇਨਫ? ਉਹ ਸਭ ਤੋਂ ਸੁਪਰੀਮੋ ਸਨ, ਸਾਡੀ ਪਾਰਟੀ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ, ਉਸ ਤੋਂ ਵੱਧ ਉੱਪਰ ਅਸੀਂ ਕੀ ਕਹਿ ਸਕਦੇ ਹਾਂ? ਅੱਛਾ, ਇੱਕ ਹੁਣ ਇੱਕ ਗੱਲ ਇਹ ਵੀ ਸੁਣਨ 'ਚ ਆ ਰਹੀ ਹੈ ਕਿ ਅਗਲੇ ਮਹੀਨੇ ਇਹ ਵੀ ਸਾਹਮਣੇ ਆ ਸਕਦਾ ਕਿ ਜਗਦੀਸ਼ ਟਾਈਲਰ ਦੇ ਉੱਤੇ ਵੀ ਜਿਹੜੇ ਆਰੋਪ ਹਨ ਉਹ ਵੀ ਸਾਬਿਤ ਹੋ ਸਕਦੇ ਹਨ, ਉਹਨੂੰ ਵੀ ਕੋਈ ਨਾ ਕੋਈ ਸਜ਼ਾ ਮਿਲ ਸਕਦੀ ਹੈ, ਸੋ ਯੂ ਵਿਲ ਬੀ ਹੈਪੀ ਐਟ ਦੈਟ ਟਾਈਮ? ਮੈਂ ਗੱਲ ਕਹਿੰਦਾ, ਮੈਂ ਤੁਹਾਨੂੰ ਵੀਰ ਜੀ ਗੱਲ ਕਹਿੰਦਾ, ਓਪਨਲੀ ਗੱਲ ਕਹਿੰਦਾ, ਕਿਸੇ ਨੇ ਵੀ ਜਿਸ ਇਨਸਾਨ ਨੇ ਕਾਨੂੰਨ ਨੂੰ ਆਪਣੇ ਹੱਥ ਲਿਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕੋਈ ਜਿੰਨੀ ਮਰਜ਼ੀ ਵੱਡੀ ਤਾਕਤਵਰ ਕੁਰਸੀ ਤੇ ਬੈਠਾ ਹੋਵੇ ਔਰ ਉਹਨੂੰ ਸਜ਼ਾ ਮਿਲਣੀ ਚਾਹੀਦੀ, ਔਰ ਕਿਸੇ ਦੀ ਹਿੰਮਤ ਨਹੀਂ ਪੈਣੀ ਚਾਹੀਦੀ ਦੁਬਾਰਾ
ਮੇਰੇ ਭਾਰਤ ਵਰਸ਼ ਕਿਸੇ ਦੀ ਹਿੰਮਤ ਨਹੀਂ ਪੈਣੀ ਚਾਹੀਦੀ ਕਿਸੇ ਘੱਟ ਗਿਣਤੀ ਨੂੰ ਕੋਈ ਹੱਥ ਪਾਵੇ। ਅਮਰਿੰਦਰ ਸਿੰਘ ਜੀ ਤੁਸੀਂ ਗੱਲ ਕਹੀ ਕਿ ਤੁਸੀਂ ਕਾਂਗਰਸ ਪਾਰਟੀ ਦੇ ਸਿਪਾਹੀ ਬਾਅਦ ਚੋਂ ਸਿੱਖ ਪਹਿਲਾਂ ਪੱਤਰਕਾਰਾਂ ਨੇ ਪੁੱਛਿਆ ਕਿ ਜਿਹੜੀ ਇਹਨੂੰ ਫਾਂਸੀ ਕਿਉਂ ਨੀ ਹੋਈ, ਉਮਰ ਕੈਦ ਕਿਉਂ, ਜੋ ਮਤਲਬ ਜੋ ਕਾਨੂੰਨ ਨੇ ਆਪਣਾ ਜੋ ਪ੍ਰਯਾਸ ਕਰੋ ਤੁਸੀਂ ਵੀ ਮਹਿੰਦਰ ਸਿੰਘ ਜੀ ਕਿ ਧੱਕੇ ਮਾਰ ਕੇ ਕੱਢੋ ਜਗਦੀਸ਼ ਚੱਲਰ ਨੂੰ ਵੀ ਬਾਹਰ, ਉਹ ਆਪ ਪਾਰਟੀ ਛੱਡਣ, ਕਾਂਗਰਸ ਪਾਰਟੀ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢੇ। ਨਹੀਂ ਮੈਂ ਗੱਲ ਤੁਹਾਡੇ ਨਾਲ ਬਿਲਕੁਲ ਜਿਹੜੀ ਇਹ ਗੱਲ ਹੈ ਵੀਰ ਜੀ ਸਹਿਮਤ ਹੈ, ਜਿੰਨੇ ਜਿੰਨੇ ਵੀ ਕਿਸੇ ਨੇ ਕਾਨੂੰਨ ਨੂੰ ਆਪਣੇ ਹੱਥ ਚ ਲਿਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਹਰ ਪੱਧਰ ਤੇ ਹਰ ਪਲੇਟਫਾਰਮ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਔਰ ਆਉਣ ਵਾਲੀਆਂ ਪੁਸ਼ਤਾਂ ਨੂੰ ਅੱਗੋਂ ਹੋਏ ਕਿ ਕਿਸੇ ਅਸੀਂ ਘੱਟ ਗਿਣਤੀ ਨਾਲ ਇਹ ਪੰਗਾ ਨਹੀਂ ਲੈਣਾ। ਹੁਣ ਜਿਹੜੀ ਜਿਹੜਾ 2002 ਚ ਗੁਜਰਾਤ ਚ ਜੋ ਦੰਗੇ ਹੋਏ, 84 ਚ ਹੋਏ, ਜਾਂ ਹੁਣ ਸਾਡੀ ਜਿਹੜੀ ਮੌਜੂਦਾ ਬੀਜੇਪੀ ਸਰਕਾਰ ਹੈ ਪਿਓਰਲੀ ਧਰਮ ਦੇ ਨਾਂ ਤੇ ਰਾਜਨੀਤੀ ਕਰ ਰਹੀ ਹੈ। ਯੂਪੀਏ ਦੀ ਗਵਰਨਮੈਂਟ ਆਉਂਦੀ ਹੈ ਤਾਂ ਸੱਜਣ ਕੁਮਾਰ ਨੂੰ ਬਾਹਰ ਨਹੀਂ ਕੱਢਣਗੇ। ਮੈਂ ਗੱਲ ਸੁਣ ਲਓ, ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਰਾਹੁਲ ਗਾਂਧੀ ਜੀ ਸਾਡੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਉਹ ਜਦੋਂ 84 ਦੇ ਵਾਕਿਆ ਹੋਇਆ ਉਦੋਂ ਬਿਲਕੁਲ ਛੋਟਾ ਜਿਹਾ ਬੱਚਾ ਸੀ, ਉਹਦਾ ਕੋਈ ਲੈਣ ਦੇਣ ਨਹੀਂ ਇਸ ਜਿਹੜੀ ਘਟਨਾ ਨਾਲ, ਕੋਈ ਲੈਣ ਦੇਣ ਨਹੀਂ ਹੈ। ਜਿੰਨੇ ਵੀ ਕਿਸੇ ਨੇ ਇੱਕ ਜਿਹੜੀ ਮੱਛੀ ਹੈ ਉਹ ਸਾਰੇ ਕਹਿੰਦੇ ਨੇ ਸਮੁੰਦਰ ਨੂੰ ਗੰਦਾ ਕਰ ਦਿੰਦੀ ਹੈ, ਤੇ ਸਾਡੇ ਜਿਹੜੇ ਮੌਜੂਦਾ ਪ੍ਰਧਾਨ ਨੇ ਸ਼੍ਰੀ ਰਾਹੁਲ ਗਾਂਧੀ ਜੀ, ਦੱਸੋ ਇਸ ਬਿਆਨ ਨਾਲ ਤੁਸੀਂ ਵਾਕਫ ਰੱਖਦੇ ਹੋ, ਪਿਤਾ ਨੇ ਕਿਹਾ ਸੀਗਾ ਬੜਾ ਪੇੜ ਗਿਰਤਾ ਤਾਂ ਧਰਤੀ ਹਿਲਦੀ ਹੈ, ਤਾਂ ਲੱਗਦਾ ਕਿ ਦੈਟ ਵਾਸ ਵੈਲਿਡ ਕਮੈਂਟ ਬਾਈ ਰਾਜੀਵ ਗਾਂਧੀ। ਮੈਨੂੰ ਉਸ ਬਿਆਨ ਬਾਰੇ ਕੋਈ ਨੌਲੇਜ ਨਹੀਂ ਹੈ, ਪਰ ਮੈਂ ਜਿਹੜੀ ਗੱਲ ਕਰਾਂ ਜਿਹੜਾ ਹੁਣ ਪਿੱਛੇ 34 ਸਾਲ ਬਾਰੇ ਸਾਰੀਆਂ ਗੱਲਾਂ ਮੈਨੂੰ ਨਹੀਂ ਯਾਦ, ਪਰ ਮੈਂ ਜਿਹੜੀ ਅੱਜ ਦੀ ਗੱਲ ਕਰਦਾ, ਮੈਂ ਅੱਜ ਦੇ ਹਾਲਾਤ, ਜਿਹੜੀ ਅੱਜ ਦੀ ਪਾਰਟੀ ਸਾਡੀ, ਅੱਜ ਦੀ ਕਾਂਗਰਸ ਪਾਰਟੀ ਉਹਦੇ ਪ੍ਰਧਾਨ ਸ਼੍ਰੀ ਰਾਹੁਲ ਗਾਂਧੀ ਜੀ ਨੇ, ਤੇ ਮੈਂ ਤੁਹਾਡੇ ਨਾਲ ਓਪਨਲੀ ਕਮਿਟਮੈਂਟ ਕਰਦਾ। ਮਹਿੰਦਰ ਸਿੰਘ ਜੀ ਟੈਲ ਰਾਹੁਲ ਗਾਂਧੀ ਟੂ ਕਮ ਇਨ ਫਰੰਟ, ਉਹ ਸਾਹਮਣੇ ਆਉਣ ਔਰ ਮਾਫੀ ਮੰਗ ਲੈਣ ਇੱਕ ਵਾਰੀ ਕੌਮ ਤੋਂ। ਨਹੀਂ ਮੇਰੀ ਗੱਲ ਵੀ ਸੋ, ਉਹਨਾਂ ਨੂੰ ਓਪਨਲੀ ਮਾਫੀ ਮੰਗ ਲੈਣ ਕਿ ਜੋ ਮੇਰੇ ਪਿਤਾ ਨੇ ਕਿਹਾ, ਜੋ ਮੇਰੀ ਦਾਦੀ ਨੇ ਕੀਤਾ, ਮੈਂ ਉਸ ਗੱਲ ਦੀ ਮਾਫੀ ਮੰਗਦਾ। ਕਿਉਂ ਦਬੀ ਦਬੀ ਜ਼ਬਾਨ ਚ ਅੱਜ ਵੀ ਉਸ ਗੱਲ ਨੂੰ ਨਹੀਂ ਬੋਲ ਪਾਉਂਦੇ? ਕਿਉਂ ਤੁਹਾਨੂੰ ਸਾਹਮਣੇ ਆਉਣਾ ਪੈਂਦਾ? ਕਿਉਂ ਹੋਰ ਲੀਡਰਾਂ ਨੂੰ ਸਾਹਮਣੇ ਆਉਣਾ ਪੈਂਦਾ? ਦੇ ਸ਼ੁੱਡ ਕਮ ਇਨ ਫਰੰਟ। ਗੱਲ ਸੁਣੋ, ਜਿਹੜਾ ਬੱਚਾ ਉਸ ਟਾਈਮ ਜਿਹੜਾ 5-10 ਸਾਲ ਦਾ ਉਮਰ ਦਾ ਬੱਚਾ ਸੀ, ਉਹਨੂੰ ਕੀ ਸਮਝ ਸੀ? ਕਾਂਗਰਸ ਪਾਰਟੀ ਅੱਜ ਵੀ ਬਲੈਕ ਲਿਸਟਡ ਹੁੰਦੀ ਹੈ, ਕਿਉਂਕਿ 1984 ਸਾਡੇ ਭਾਈਚਾਰੇ ਦੇ ਦਿਲਾਂ ਦੇ ਵਿੱਚ ਉਹਨਾਂ ਨੇ ਰੱਖਿਆ ਹੋਇਆ, ਤੇ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਕਾਂਗਰਸ ਦੇ ਰਾਹੁਲ ਗਾਂਧੀ ਆ ਜਾਣ ਸਾਹਮਣੇ ਇੱਕ ਵਾਰੀ, ਇਹਦੇ ਚ ਕੀ ਪ੍ਰੋਬਲਮ ਹੈ? ਭਾਰੀ ਪਿਆ ਸੀਗਾ ਉਹਨਾਂ ਨੂੰ, ਔਰ ਉਹਨਾਂ ਨੇ ਕਿਹਾ ਸੀਗਾ ਜੋ ਮੇਰੀ ਦਾਦੀ ਨੇ ਕੀਤਾ ਬਿਲਕੁਲ ਠੀਕ ਕੀਤਾ, ਜੋ ਮੇਰੇ ਫਾਦਰ ਸਾਹਿਬ ਨੇ ਕੀਤਾ ਬਿਲਕੁਲ ਠੀਕ ਕੀਤਾ। ਬਿਲਕੁਲ, ਮੈਂ ਤੁਹਾਡੇ ਇਸ ਬਿਆਨ ਨਾਲ ਬਿਲਕੁਲ ਨਹੀਂ ਸਹਿਮਤ, ਨਾ ਉਹਨਾਂ ਦੀ ਬਿਆਨ ਜ਼ਰੂਰ ਭੇਜੂਗਾ ਮਹਿੰਦਰ ਸਿੰਘ ਜੀ, ਮੈਂ ਬਿਆਨ ਜ਼ਰੂਰ ਭੇਜੂਗਾ। ਨਹੀਂ ਵੀਰ ਜੀ, ਰਾਹੁਲ ਗਾਂਧੀ ਨੂੰ ਮਾਫੀ ਨਹੀਂ ਮੰਗਣੀ ਚਾਹੀਦੀ। ਮੈਂ ਜਿਹੜੀ ਗੱਲ ਕਰਨਾ ਕਿ ਜਿਹੜੇ ਬੰਦੇ ਨੇ ਕਸੂਰ ਕੀਤਾ, ਰਵੀਰ ਜੀ ਸਵਰਾਜ ਜੀ, ਜਿਹੜੇ ਬੰਦੇ ਨੇ ਕਿਸੇ ਨੇ ਕਸੂਰ ਕੀਤਾ ਉਹਨੂੰ ਮਾਫੀ ਮੰਗਣੀ ਚਾਹੀਦੀ, ਪਰ ਰਾਹੁਲ ਗਾਂਧੀ ਉਸ ਟਾਈਮ ਛੋਟਾ ਬੱਚਾ ਸੀ, ਉਹਨੂੰ ਕਿਸ ਤਰ੍ਹਾਂ ਮੰਗਣੀ? ਇੱਕ ਕੰਮ ਕਰੋ, ਜਗਦੀਸ਼ ਚਾਈਟਰ ਨੂੰ ਪਾਰਟੀ ਤੋਂ ਬਾਹਰ ਕਢਵਾ ਦਿਓ।
लीडर भी हैं और सब तो वड़ी गल सिख भी हैं जिन्होंने अपने कमेंट्स दिते सीगे जब उन्होंने पूछा गया सीगा राजीव गांधी बारे तो उन्होंने कहा कि राहुल गांधी का बच्चा सीगा उस टाइम वह क्यों माफ़ी मंगे वो अपने जब कोर्ट इस गल नू कन्विक्ट करता सज्जन कुमार नू कि हाँ वाकई ही इन्हें सिखां दे उत्ते अटैक करवाए सीगे सिखां नू निशाना बनाया गया सीगा जब कोर्ट इस गल नू मन रहा तो राहुल गांधी नू क्यों हुण सामने नहीं आउंदे खुल के क्यों उन्होंने हुण लगता है कि नहीं जो मेरी दादी ने किया जां फिर जो मेरे फादर साहब ने किया ठीक सीगा उस टाइम की स्थिति हुई होगी लेकिन कि तुहानू लगता है कि वाकई ही इस नसलकुशी दे विच राजीव गांधी का भी वड्डा हाथ सीगा तां तुसी भी अपने कमेंट्स हुण इस हेठ लिखे नंबर दे उत्ते कॉल करके मैनू दे सकदे हो और अपने विचार मेरे नाल सांझे कर सकदे हो इस ब्रेक तों उस पार ते जी दोस्तों मुड़ हाजिर हाँ तुहाडी खिदमत दे विच अज दा मुद्दा लैके ते विचार अज असीं कर रहे हां जिहड़ा इशू तुहाडे सामने अज असीं रख्या राजीव गांधी का जिहड़ा रंग लाया गया उहदे मूँह दे उत्ते काला पेंट लाया गया श्रोमणी अकाली दल वल्लों ते नाल राजीव गांधी तों भारत रत्न वापस लैण दी कवायद जिहड़ी है उह शुरू होई सीगी दिल्ली असैम्बली दे विच लेकिन केजरीवाल जिहड़े ने यू टर्न लै गए क्योंकि पंजाब दे विच आउण वाले समें दे विच उन्होंने लोक सभा चोणां रल के लड़नियां हन ते की तुहानू लगता है कि वाकई ही राजीव गांधी वॉज अ कल्परेट इन 1984 सिख जनोसाइड तुहानू लगता तां तुसीं इस मुतलक भी अपने विचार साडे नाल सांझे कर सकते हो और अपने प्रतिक्रम अपने तर्क साडे नाल जरूर रख सकते हो लैने आ हुण साडे व्यूअर्स कोल जाने की कोशिश करते हैं कि वह की कुछ इस मुतलक कहना चाहते हैं। हैलो सत श्रीकाल जी तुसीं ऑन एयर हो कौन बोल रहे हो कितों बोल रहे हो जी सत श्रीकाल जी आवाज क्लीयर नहीं पहुंच रही मैं कह रहा तुसी दोबारा मुड़ तो सानू कॉल करियो मेरे नाल होर भी कॉलर्स ने उन्होंने भी आपां विचार ले लिए। हैलो सत श्रीकाल जी तुसी ऑन एयर हो कौन बोल रहे हो कितों बोल रहे हो। हैलो हैलो जी सत श्रीकाल जी तुसी ऑन एयर हो कौन बोल रहे हो कितों बोल रहे हो। सत श्रीकाल जी अपने मैं अपने की ना है अरजिंदर जिहड़े हैगे उन्हां दे प्रोग्राम दे तां काफी वारी प्रोग्राम अपने शामिल कीता हैगा जी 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 तुसीं अपने विचार रख सकदे हो अज दे इस मुद्दे दे उत्ते जी। कल तुसीं इह कहा सीगा कि अज जिहड़ा हैगा प्रोग्राम सारा ही छोटे साहिबजादियां दी जिहड़ा हैगा शहादत दे उत्ते प्रोग्राम करांगे जी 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 असीं इस पूरे वीक नूं असीं समर्पित कीता होया उन्हां नूं ते लेकिन जिहड़ा मुद्दा भगदा जा रिहा उन्हों लैके अज असी इस प्लेटफॉर्म के उत्ते लैके आए हैं उन्होंने असी रखिया होया प्रोग्राम नू जरूर असी साड़ी टीम तैयारी कर रही है अज सारा दिन रिकॉर्डिंग उसकी चल रही है तो आप कल प्रोग्राम पूरा रखांगे तुहाडे कोल ते अज तुसी प्रोग्राम ओ चेंज कर दिता है राजीव गांधी दे उत्ते जी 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 कल तो तुहाडे कोल प्रोग्राम पूरा सामने आएगा जी मुद्दे का असी पूरी टीम अज तैयारी कर रही है वख वख लोगों तो अपनी बाइट्स लैके कल तुहाडे सामने पूरा प्रोग्राम रखांगे असी। ओके फिर मैं कल नू फोन करूंगा जी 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 धन्यवाद थैंक यू अपनी बुद्धि दे मुताबिक मैं दो गल्लां कहनियां चाहुंदा जी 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 देखो जी जिहड़ा ना इह कतलेआम होया जी
ਮੀਡੀਆ ਨੇ ਜੋ ਸਾਨੂੰ ਦੱਸਿਆ ਜਾਂ ਆਪਾਂ ਨੂੰ ਪਤਾ ਲੱਗਿਆ ਬੜੀ ਇੱਕ ਮੇਰਾ ਖਿਆਲ ਹੈ ਜੇ ਕਿਤੇ ਉਦੋਂ ਪਤਾ ਲੱਗ ਜਾਂਦਾ ਨਾ ਤਾਂ ਸ਼ਾਇਦ ਰਾਜੀਵ ਗਾਂਧੀ ਦੇ ਉੱਤੇ ਉਸੇ ਵੇਲੇ ਹੀ ਰਾਜੀਵ ਗਾਂਧੀ ਤੇ ਹੀ ਕੇਸ ਹੋ ਜਾਂਦਾ ਕਿ ਤੂੰ ਚਾਰ ਦਿਨ ਕਤਲੇਆਮ ਨੂੰ ਕਿੱਦਾਂ ਖੁੱਲੀ ਛੁੱਟੀ ਦੇਤੀ। ਰਾਜੀਵ ਗਾਂਧੀ ਔਰ ਵੇਖਦੇ ਸੀਗੇ ਕਿੱਥੇ ਕੀ ਹੋ ਰਿਹਾ। ਬਿਲਕੁਲ ਮੇਰਾ ਨਾ ਇਹ ਤੇ ਕਹਿਣ ਨੂੰ ਲਫ਼ਜ਼ ਜੀ ਨਹੀਂ ਕਰਦਾ ਜੋ ਇਹ ਕਹਿੰਦੇ ਸੀਗੇ ਕਤਲ ਲੋਕਾਂ ਨੂੰ, ਕਿਉਂਕਿ ਆਪਣੀ ਐਂਡ ਆਫ ਸਾਡੇ ਉਹ ਇਨੋਸੈਂਟ ਬੰਦੇ ਸੀਗੇ, ਸਾਡੇ ਉਹ ਲੋਕ ਸੀ ਜਿਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਦੇਸ਼ ਦੀ ਤਰੱਕੀ ਚ ਹਿੱਸਾ ਪਾਇਆ। ਮੋਰ ਦੈਨ ਐਨੀ ਥਿੰਗ ਹਰ ਜ਼ੁਲਮ ਦੇ ਮੋਹਰੇ ਖੜੇ ਹੋਏ ਆ ਪਹਿਲਾਂ ਸਦੀਆਂ ਤੋਂ। ਹਾਂਜੀ, ਉਹਨਾਂ ਨੂੰ ਤੁਸੀਂ ਉਹਨਾਂ ਦੇ ਬੱਚਿਆਂ ਨੂੰ ਤੇਲ ਪਾ ਕੇ ਸਾੜਿਆ ਗਿਆ। ਸੋ ਚਾਰ ਦਿਨ ਤੁਸੀਂ ਦੇਖੋ, ਚਾਰ ਦਿਨ ਆਪਣੇ ਇੰਡੀਆ ਦੇ ਵਿੱਚ ਸਭ ਕੁਛ ਹੈਗਾ, ਸਕਿਉਰਿਟੀ ਕੋਲ ਅਤਸੂ ਗੈਸ ਵੀ ਹੈਗੇ ਆ, ਪਲਾਸਟਿਕ ਬੁਲੇਟਸ ਵੀ ਹੈਗੀਆਂ ਆ, ਵਾਟਰ ਕੈਨਨ ਵੀ ਹੈਗੀਆਂ, ਰੀਅਲ ਗੰਜ ਵੀ ਹੈਗੀਆਂ ਜੇ ਲੋੜ ਪਵੇ ਤਾਂ। ਤੁਸੀਂ ਦੱਸੋ ਚਾਰ ਦਿਨ ਵਿੱਚ ਇੱਕ ਵੀ ਚੀਜ਼ ਵਰਤੀ ਗਈ? ਨਹੀਂ ਵਰਤੀ ਗਈ। ਇਹ ਵੱਡੇ ਲੈਵਲ ਦੇ ਉੱਤੇ ਨਾ ਆਰਗਨਾਈਜ਼ ਸੀਗਾ। ਸੋ ਇਸ ਕਰਕੇ ਤੂੰ ਸਟਾਰਟ ਵਿਦ ਰਾਜੀਵ ਗਾਂਧੀ ਦੇ ਉੱਤੇ ਕੇਸ ਚਾਹੀਦਾ ਸੀਗਾ ਉਸੇ ਵਕਤ ਹੀ, ਕਿ ਤੁਸੀਂ ਕਿਹਨੇ ਇਹ ਸਾਰਾ ਕੁਛ ਅਲਾਊਡ ਕੀਤਾ। ਤੇ ਜਿੱਥੇ ਤੱਕ ਉਹਨਾਂ ਨੂੰ ਭਾਰਤ ਰਤਨ ਦੇਣ ਦੀ ਗੱਲ ਹੈ, ਬਹੁਤ ਹੀ ਬਹੁਤ ਗਲਤ ਆ, ਕਿਉਂਕਿ ਤੁਸੀਂ ਇਮੈਜਿਨ ਕਰੋ ਕਿਸੇ ਸਿੱਖ ਬੱਚੇ ਨੂੰ ਉਹ ਰਤਨ ਮਿਲ ਰਿਹਾ ਹੋਵੇ, ਜਾਂ ਮਤਲਬ ਜ਼ਖਮਾਂ ਤੇ ਲੂਣ ਵਾਲੀ ਗੱਲ ਹੀ ਆ। ਠੀਕ ਹੈ ਜੀ, ਉਹ ਬਿਲਕੁਲ ਨੀ ਚਾਹੀਦੀ। ਤੇ ਇੱਕ ਹੁਣ ਆਪਾਂ ਅੱਗੇ ਚੱਲ ਜਾਂਦੇ ਰਾਹੁਲ ਗਾਂਧੀ ਤੇ ਜੀ। ਇਹ ਆਪਣੇ ਹੁਣੇ ਇਹਨਾਂ ਦੇ ਜੋ ਸਪੋਕਸਮੈਨ ਸੀਗੇ ਓਵਰਸੀਜ਼ ਕਾਂਗਰਸ ਦੇ, ਉਹ ਕਹਿ ਕੇ ਗਏ ਆ ਕਿ ਉਹ ਬੱਚੇ ਸੀਗੇ। ਹਾਂਜੀ, ਜੇ ਉਹ ਬੱਚੇ ਸੀ ਤੇ ਹੁਣੇ ਹੁਣੇ ਉਹ ਲੰਡਨ ਆ ਕੇ ਕਹਿ ਕੇ ਗਏ ਆ ਕਿ ਸਾਡੇ ਕਾਂਗਰਸ ਵਿੱਚ ਕੋਈ ਵੀ ਕਤਲ ਬੰਦਾ ਨਿਗਾ ਸਾਡੇ ਚ ਕੋਈ ਨਿਗਾ, ਹੁਣੇ ਤੁਹਾਨੂੰ ਯਾਦ ਹੋਊਗਾ। ਸਿਰਫ 3 ਮਹੀਨੇ ਪਹਿਲਾਂ ਇੱਥੇ ਆਏ ਸੀ ਉਹ ਯੂਨੀਵਰਸਿਟੀ ਦੇ ਵਿੱਚ, ਇੱਥੇ ਆ ਕੇ ਗਏ। ਹਾਂਜੀ, ਉਹ ਕਹਿ ਕੇ ਗਿਆ ਸਾਡੇ ਕੋਲ ਹੈ ਹੀ ਨੀ ਕੋਈ। ਠੀਕ ਹੈ ਜੀ, ਤੇ ਉਹਨਾਂ ਨੂੰ ਵੀ ਪਤਾ, ਰਾਹੁਲ ਗਾਂਧੀ ਨੂੰ ਵੀ ਪਤਾ, ਇਹ ਜਿਹੜੀ ਸਾਡੀ ਪੰਜਾਬ ਦੀ ਕੈਬਨਿਟ ਹੈ ਉਹ ਸਾਰਿਆਂ ਨੂੰ ਪਤਾ ਕਿ ਕਾਂਗਰਸ ਦੇ ਵਿੱਚ ਬੰਦੇ ਹੈਗੇ ਆ, ਔਰ ਇਹਨਾਂ ਲੋਕਾਂ ਨੇ ਉਹਨਾਂ ਨੂੰ ਬਚਾਇਆ ਆ, ਲੁਕੋਇਆ ਆ, ਰਾਈਟ? ਇਨਫੈਕਟ ਇਹ ਆਪਣੇ ਆਪ ਚ ਵੀ ਪਾਪੀ ਆ ਕਿ ਉਹਨਾਂ ਨੂੰ ਲੁਕਾ ਰਹੇ ਆ, ਤਾਂ ਕਿ ਇਹਨਾਂ ਜਿਹੜੀ ਇਨਸਾਫ਼ ਆ ਲੋਕਾਂ ਨੂੰ ਮਿਲ ਨੀ ਰਿਹਾ। ਹੁਣ ਮੈਂ ਫਾਈਨਲੀ ਇੱਕ ਹੋਰ ਤੁਹਾਨੂੰ ਦੱਸ ਦੇਣੀ ਗੱਲ ਕਿ ਸਾਡੇ ਨਵਜੋਤ ਸਿੰਘ ਸਿੱਧੂ ਆ ਜੀ, ਉਹ ਹੁਣੇ ਹੁਣੇ ਕਮਲਨਾਥ ਦੇ ਹੱਕ ਵਿੱਚ ਪ੍ਰਚਾਰ ਕਰਕੇ ਆਏ ਆ ਜੀ। ਕਮਲਨਾਥ ਦਾ ਵੀ ਨਾਲ ਟਾਈਟਲਰ ਦੇ, ਉਹਦਾ ਵੀ ਨਾਲ ਸੱਜਣ ਕੁਮਾਰ ਟਾਈਟਲਰ, ਕਮਲਨਾਥ ਭਗਤ ਦੇ ਸਾਰੇ ਇਕੱਠੇ ਦਲੇ ਆ, ਇਕੱਠੇ ਸੀਗੇ ਜੀ। ਉਹਦਾ ਵੀ ਓਨਾ ਹੀ ਦੋਸ਼ੀ ਆ, ਉਹ ਵੀ ਉਹਦੀ ਬਾਜ਼ੀ ਵੀ ਆਉਣ ਵਾਲੀ ਆ, ਲੇਕਿਨ ਸਾਡੇ ਨਵਜੋਤ ਸਿੰਘ ਸਿੱਧੂ ਹੁਣੀ ਉਹਦੇ ਹੱਕ ਚ ਪ੍ਰਚਾਰ ਕਰਕੇ ਜੀ, ਉਹਨਾਂ ਦੀ ਸਹੁੰ ਖਾਣ ਵਾਲੇ ਮੁਸਲਮਾਨ ਉਹ ਵਿੱਚ ਪਹੁੰਚੇ ਕਿ ਹਾਂ ਤੁਸੀਂ ਚੰਗਾ ਕੀਤਾ। ਮੈਨੂੰ ਇਹ ਸਮਝਦੇ ਹੁੰਦੇ ਕਿ ਕਿੱਦਾਂ ਕਹਿੰਦੇ ਹੋਣਗੇ ਕਿ ਇਹਨੂੰ ਬਣਾਓ ਤੇ ਸਾਡੇ ਤੇ ਕੀ ਪਕਾਰ ਕਰਨਗੇ ਲੋਕ ਜਿਹੜੇ ਕਾਤਲ ਆ। ਮੈਂ ਛੋਟੀ ਮੋਟੀ ਸਿਆਸੀ ਰੰਜਿਸ਼ ਨਹੀਂ ਵਾਲਾ ਇਨਸਾਨ ਨੇਗਾ, ਮੈਂ ਡਿਵੈਲਪਮੈਂਟ ਚਾਹੁੰਦਾ, ਲੇਕਿਨ ਇਹ ਉਹ ਲੋਕ ਜਿਹਨਾਂ ਦੇ ਹੱਥਾਂ ਦੇ ਵਿੱਚ ਤੇਲ ਦੀਆਂ ਪੀਪੀਆਂ ਫੜੀਆਂ ਸੀ ਤੇ ਡੋਰ ਤੇ ਆ ਕੇ ਖੜਕਾਉਂਦੇ ਆ ਕਿ ਤੁਸੀਂ ਬਾਹਰ ਨਿਕਲੋ, ਇਹ ਤੁਹਾਨੂੰ ਦੂਦੇ ਨਾ, ਕਿ ਉਹ ਲੋਕ ਆ, ਅਸੀਂ ਇਹਨਾਂ ਨੂੰ ਕਿੱਦਾਂ ਸਹਿ ਸਕਦੇ ਹਾਂ? ਹਾਂਜੀ, ਆ ਜਿਹੜੀ ਨਾ ਅਕਾਲੀ ਵਰਕਰਾਂ ਨੇ ਕੁਛ ਕੀਤਾ, ਮੈਂ ਵੈਸੇ ਵਾਇਲੈਂਸ ਦੇ ਹੱਕ ਚ ਨਹੀਂ ਗਾ ਕਦੀ ਵੀ, ਕਿ ਲੇਕਿਨ ਇਹ ਜੋ ਕੁਛ ਹੋ ਰਿਹਾ ਨਾ, ਕਾਂਗਰਸ ਤੋਂ ਅੱਗੇ ਵੀ ਸਾਹਮਣੇ ਸੀ ਹੋਇਆ, ਜਦੋਂ ਲਾਸਟ ਟਾਈਮ 80 ਵਿੱਚ ਕਾਂਗਰਸ ਆਈ ਸੀ ਨਾ, ਉਦੋਂ ਵੀ ਇਹਨਾਂ ਨੇ ਸਾਰਾ ਹੀ ਢਾਂਚਾ ਖਰਾਬ ਕਰਤਾ ਸੀ, ਉਦੋਂ ਉਹੀ ਫੇ ਹੋ ਰਿਹਾ। ਆ ਜਿਹੜਾ ਕੁਛ ਹੋਇਆ ਨਾ, ਇਹਦਾ ਇੱਕ ਨਤੀਜਾ ਹੈ ਜੋ ਪੰਚਾਇਤੀ ਚੋਣਾਂ ਚ ਹੋਇਆ, ਕਿਸੇ ਨੇ ਧੱਕਾ ਕਰੋਗੇ ਨਾ, ਉਹਨਾਂ ਨੇ ਕੁਛ ਨਾ ਕੁਛ ਰਸਤਾ ਲੱਭ ਕੇ ਕਾਨੂੰਨ ਤੋੜਨਾ। ਤੇ ਪਰਮਿੰਦਰ ਜੀ, ਤੁਹਾਨੂੰ ਲੱਗਦਾ ਕਿ ਭਾਰਤ ਰਤਨ ਜਿਹੜਾ ਰਾਜੀਵ ਗਾਂਧੀ ਤੋਂ ਵਾਪਿਸ ਲੈਣਾ ਚਾਹੀਦਾ? ਮੇਰੇ ਖਿਆਲ ਚ ਪਹਿਲਾਂ ਤਾਂ ਉਹਨੂੰ ਮਿਲਣਾ ਨੀ ਚਾਹੀਦਾ, ਕਿਉਂਕਿ ਉਹਦੀ ਅਚੀਵਮੈਂਟ ਇੰਡੀਆ ਲਈ ਕੀ ਆ, ਕੁਛ ਵੀ ਨੀ ਜੀ। ਸ਼੍ਰੋਮਣੀ ਅਕਾਲੀ ਦਲ ਇਸ ਨੂੰ ਲੈ ਕੇ ਸਿਆਸਤ ਕਰ ਰਹੀ ਹੈ ਜਾਂ ਫਿਰ ਵਾਕਈ ਭਾਵੁਕਤਾ ਨੂੰ ਨਜ਼ਰ ਆ ਰਹੀ ਹੈ? ਦੇਖੋ ਜੀ, ਜਿਹੜੀ ਕੋਈ ਬੰਦਾ ਇਨਸਾਫ਼ ਲਈ ਲੜਾਈ ਲੜਦਾ ਉਹ ਅੱਛੀ ਗੱਲ ਆ, ਆਪਾਂ ਨੂੰ ਲੋਕਾਂ ਨੇ ਕਹਿਣਾ, ਕਾਂਗਰਸ ਲੋਕਾਂ ਨੇ ਤਾਂ ਕਹਿਣਾ ਹੀ ਆ, ਵਿਰੋਧੀਆਂ ਨੇ ਕਹਿਣਾ ਹੀ ਆ, ਠੀਕ ਹੈ? ਮੈਂ ਕਹਿੰਦਾ ਜੇ ਤੂੰ ਇਨਸਾਫ਼ ਲੈਣ ਵਾਸਤੇ ਅਸੀਂ ਕਿਸੇ ਨੂੰ ਰੋਕੀਏ ਨਾ, ਕਿਸੇ ਲਈ ਰੋੜਾ ਨਾ ਬਣੀਏ, ਤੁਸੀਂ ਤਾਂ ਨਾਲ ਹੋ, ਜਿੱਦਾਂ ਉਹ ਦੂਜੀਆਂ ਪਾਰਟੀਆਂ ਭਗਵੰਤ ਸਿੰਘ ਮਾਨ ਹੋਣੀ ਆ, ਉਹ ਕਿੱਦੂ ਪ੍ਰਾਪਤ ਕਰਦੀ ਹੈ, ਸਮਾਂ ਨਾਲ ਹੋਵੋ ਕਿ ਤਾਂ ਕਿ ਅਸੀਂ ਲੋਕਾਂ ਨੂੰ ਇਨਸਾਫ਼ ਲੈ ਕੇ ਦੇ ਸਕੀਏ। ਪਰਮਿੰਦਰ ਸਿੰਘ ਜੀ, ਫਿਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰਿਆਂ ਨੂੰ ਪੁੱਛਿਆ, ਮੈਂ ਉਹਨਾਂ ਦੇ ਸੀਨੀਅਰ ਲੀਡਰਸ਼ਿਪ ਨੂੰ ਪੁੱਛਿਆ ਕਿ ਜੇਕਰ ਤੁਸੀਂ ਵਾਕਈ ਭਾਰਤ ਰਤਨ ਵਾਪਸ ਲੈਣਾ ਸੀਗਾ, 10 ਸਾਲ ਦੀ ਤੁਹਾਡੀ ਸਰਕਾਰ ਸੀਗੀ, ਉਸ ਟਾਈਮ ਕਿਉਂ ਨਹੀਂ ਲਿੱਤਾ ਗਿਆ ਵਾਪਸ, ਉਸ ਟਾਈਮ ਲੈ ਲੈਂਦੇ?
ਹਾਂ ਇਹ ਆਪਾਂ ਉਹਨਾਂ ਤੇ ਕਹਿ ਸਕਦੇ ਹਾਂ ਠੀਕ ਹੈ, ਲੇਕਿਨ ਨਾ ਜਿਹੜੀ ਉਹਨਾਂ ਦੀ ਠੀਕ ਹੈ ਸਰਕਾਰ ਵੀ ਬਦਲ ਜਾਂਦੀ ਹੈ ਨਾ, ਹੈ ਵੀ ਐਸੀ ਗੱਲ ਨਹੀਂ, ਲੇਕਿਨ ਇਹ ਅਕਾਲੀ ਦਲ ਨਹੀਂ ਲੈ ਸਕਦੇ ਕਿਉਂਕਿ ਜਿਹੜਾ ਭਾਰਤ ਰਤਨ ਉਹ ਸੈਂਟਰ ਨੇ ਦਿੱਤਾ ਹੈ। ਜੀ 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 ਮੈਂ ਭਾਈਵਾਲ ਤਾਂ ਸੀਗੀ ਬੀਜੇਪੀ ਦੇ ਨਾਲ, ਲੇਕਿਨ ਜਿੰਨੀ ਵੀ ਕੋਈ ਕਰਦਾ ਨਾ ਕੋਸ਼ਿਸ਼ ਕਰਦਾ ਸਾਨੂੰ ਉਹਨਾਂ ਦੇ ਨਾਲ ਹੋਣਾ ਚਾਹੀਦਾ, ਕਿਉਂਕਿ ਇਨਸਾਫ ਦੀ ਗੱਲ ਆ, ਇਹ ਕੋਈ ਐਵੇਂ ਨਾਅਰੇਬਾਜ਼ੀ ਨਹੀਂ ਗੀ। ਇਹ ਉਹਨਾਂ ਸਾਡੀਆਂ ਲੇਡੀਜ਼ ਜਿਹੜੀਆਂ ਵਿਚਾਰੀਆਂ ਵਿਧਵਾਵਾਂ ਨੇ ਸਾਰੀ ਉਮਰ ਕੱਟ ਲਈ, ਹਾਂਜੀ ਅਸੀਂ ਉਹਨਾਂ ਲਈ ਇਨਸਾਫ ਲੈ ਕੇ ਦੇਣਾ, ਜੋ ਵੀ ਕਰ ਸਕਦੇ ਹਾਂ ਆਪਾਂ, ਜਿੰਨਾ ਵੀ ਕਰ ਸਕਦੇ ਭਾਵੇਂ ਇੱਕ ਤਿੰਨਕਾ ਹੀ ਕਰ ਸਕਦੇ ਹਾਂ, ਕਰਨਾ ਚਾਹੀਦਾ। ਉਹ ਜਿਹੜੇ ਕਰਦੇ ਆ ਉਹਨਾਂ ਦੇ ਉੱਤੇ ਨਾ ਉਂਗਲੀ ਨਹੀਂ ਉਠਾਉਣੀ ਚਾਹੀਦੀ, ਕਰ ਲੈਂਦੇ ਮੈਂ ਕਹਿੰਦਾ ਸ਼ਾਬਾਸ਼ ਇਹਨਾਂ ਲੋਕਾਂ ਦੇ, ਭਾਵੇਂ ਉਹ ਆਮ ਆਦਮੀ ਨਾਲ ਸੰਬੰਧਿਤ ਆ, ਚਾਹੇ ਉਹ ਅਕਾਲੀ ਦਲ ਨਾਲ ਆ, ਸਾਡੀ ਗੁਰਦੁਆਰਾ ਕਮੇਟੀ ਆ, ਫੁਲਕਾ ਸਾਹਿਬ, ਸਾਰੇ ਅੱਛੇ ਲੋਕ ਆ, ਸਾਰਿਆਂ ਦੇ ਸ਼ਾਬਾਸ਼ ਜਿਹੜੇ ਕਰਦੇ ਆਪਾਂ, ਜਿਹੜੇ ਨਹੀਂ ਕਰਦੇ ਉਹ ਵੀ ਪਾਪ, ਜਿਹੜੇ ਨਹੀਂ ਕਰਦੇ ਚਲੋ ਨਹੀਂ ਮਰਜ਼ੀ, ਪਰ ਜਿਹੜੇ ਰੋਕਦੇ ਆ ਉਹਨਾਂ ਲੋਕਾਂ ਦੇ ਉਹ ਵੀ ਪਾਪੀ ਲੋਕ ਆ। ਕੇਜਰੀਵਾਲ ਨੇ ਵੀ ਉਸਦੇ ਉੱਤੇ ਮੋਹਰ ਲਗਾਈ, ਲੇਕਿਨ 10 ਜਨਪਦ ਤੋਂ ਪਤਾ ਨਹੀਂ ਅਜਿਹਾ ਕਿਹੜਾ ਪ੍ਰੈਸ਼ਰ ਕ੍ਰੀਏਟ ਹੋਇਆ ਕੇਜਰੀਵਾਲ ਜੁਟਣ ਲੱਗ ਗਏ। ਉਹਨਾਂ ਦਾ ਜਿਹੜਾ ਉਹੀ ਪ੍ਰੈਸ਼ਰ ਹੈ ਕਿ ਇਹਨਾਂ ਨੇ ਰਲ ਕੇ ਜੋੜ ਲੈਣੀ ਆ, ਉਹਨਾਂ ਨੂੰ ਪਤਾ ਕਿ ਅਸੀਂ ਜੇ ਰਲ ਕੇ ਕੋਈ ਨਾ ਕੋਈ ਸੀਟਾਂ ਜਿੱਤ ਸਕਦੇ, ਕਿਉਂਕਿ ਆਮ ਆਦਮੀ ਦੀ ਜਿਹੜੀ ਹਾਲਤ 2014 ਚ ਸੀ ਉਹ ਇਸ ਵੇਲੇ ਕੋਈ ਲਾਗੇ ਛਾਗੇ ਵੀ ਨਹੀਂ ਗੀ, ਸੋ ਉਹ ਰਲ ਕੇ ਕਿਸੇ ਨਾਲ ਸੀਟਾਂ ਇੱਕ ਦੋ ਚਾਰ ਜਿੱਤ ਸਕਦੇ ਆ। ਇਸ ਕਰਕੇ ਉਹਨਾਂ ਨੇ ਨਾ ਕਾਂਗਰਸ ਦੇ ਖਿਲਾਫ ਜਾਂ ਕਾਂਗਰਸ ਦੀ ਲੀਡਰਸ਼ਿਪ ਨੂੰ ਨਾਰਾਜ਼ ਨਹੀਂ ਕਰਨਾ। ਤੁਹਾਨੂੰ ਲੱਗਦਾ ਹੱਟੀ ਸੱਟੀ ਹੋ ਚੁੱਕੇ ਨੇ ਇਸ ਟਾਈਮ ਕੇਜਰੀਵਾਲ ਔਰ ਰਾਹੁਲ ਗਾਂਧੀ? ਜਦੋਂ ਤੁਸੀਂ ਨਾ ਜਿਹੜੇ ਉਹਨਾਂ ਦੇ ਜਿੱਤ ਦੇ ਸਮਾਰੋਹ ਸੀਗੇ ਜਿਹੜੇ ਆ ਹੁਣੇ ਇਲੈਕਸ਼ਨ ਹੋਈਆਂ ਸਟੇਟ ਇਲੈਕਸ਼ਨ, ਉਹਦੇ ਵਿੱਚ ਉਹਨਾਂ ਦੇ ਬੰਦੇ ਦੇਖੇ ਗਏ ਆ, ਵਧਾਈਆਂ ਦੇਣ ਗਏ। ਸੋ ਜਿਹੜੇ ਬੰਦੇ ਜਦੋਂ ਤੁਸੀਂ ਇਲੈਕਸ਼ਨ ਲੜਦੇ ਇੱਕ ਦੂਜੇ ਦੇ ਖਿਲਾਫ, ਤੁਸੀਂ ਉਹਨਾਂ ਦੇ ਵਿੱਚ ਸ਼ਾਮਿਲ ਨਹੀਂ ਹੁੰਦੇ, ਠੀਕ ਹੈ ਨਾ, ਉਹ ਪਤਾ ਲੱਗ ਜਾਂਦਾ ਕਿਹੜੇ ਕਿਹੜੇ ਲੀਡਰ ਸਾਹਿਬ ਰੈਡੀ ਹੋ ਰਹੇ ਆ, ਤੇ ਅਗਰ ਇਹ ਕਰਨਗੇ ਵੈਸੇ ਉਹ ਆਮ ਆਦਮੀ ਦੀ ਆਪਣੀ ਕੀ ਕਹਿ ਸਕਦੇ ਹਾਂ ਖੁਦਕੁਸ਼ੀ ਵਾਲੀ ਗੱਲ ਹੀ ਆ, ਕਿਉਂਕਿ ਇਹ ਹੋਂਦ ਵਿੱਚ ਇਸ ਕਰਕੇ ਆਈ ਸੀਗੀ ਕਿ ਅਸੀਂ ਸਾਫ਼ ਸੁਥਰਾ ਪ੍ਰਬੰਧ ਦੇਣਾ। info@justbroadcasting.com ਔਰ ਹੇਠ ਲਿਖੇ ਨੰਬਰ ਦੇ ਉੱਤੇ ਤੁਸੀਂ ਲਾਈਵ ਕਾਲ ਕਰਕੇ ਮੇਰੇ ਨਾਲ ਵਿਚਾਰ ਸਾਂਝੇ ਕਰ ਸਕਦੇ ਹੋ ਅੱਜ ਦੇ ਮੁੱਦੇ ਦੇ ਮੁਤਲਕ। ਇਸ ਬ੍ਰੇਕ ਤੋਂ ਬਾਅਦ ਤੋਂ ਮੁੜ ਹਾਜ਼ਰ ਤੁਹਾਡੀ ਖਿਦਮਤ ਦੇ ਵਿੱਚ ਅੱਜ ਦਾ ਮੁੱਦਾ ਲੈ ਕੇ। ਮੇਰੇ ਨਾਲ ਕਾਫੀ ਸਾਰੇ ਕਾਲਰਸ ਜੁੜੇ ਹੋਏ ਹਨ ਜਿਨ੍ਹਾਂ ਦੀ ਕੋਸ਼ਿਸ਼ ਕਰਦੇ ਕਿ ਉਹ ਕੀ ਕੁਝ ਵਿਚਾਰ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ? ਹਾਂਜੀ, ਮੈਂ ਕੇਸਰ ਬੋਲਦਾ ਹਾਂ, ਬਰਮਿੰਘਮ ਤੋਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਤਿ ਸ਼੍ਰੀ ਅਕਾਲ ਕੇਸਰ ਜੀ, ਕੀ ਕਹਿਣਾ ਚਾਹੋਗੇ? ਕਹਿਣ ਲਈ ਤੇ ਬਹੁਤ ਕੁਝ ਹੈ, ਜੋ ਅਸੀਂ ਇਸ ਸਿਸਟਮ ਨੂੰ ਦੇਖਿਆ ਨਾ, ਜੋ ਇਹਨਾਂ ਨੇ ਪੰਜਾਬ ਦੀ ਰਾਜਨੀਤੀ ਨਾਲ ਕੀਤਾ ਜੀ, ਜਾਂ ਉਹਨਾਂ ਜੋ ਉਸ ਟਾਈਮ ਦਿੱਲੀ ਦੇ ਵਿੱਚ ਹੋਇਆ ਜੀ, ਇਸ ਵੇਲੇ ਵੀ ਹੁਣ ਦੇਖੀਏ ਤੇ ਇਹ ਕੁੱਕੜ ਖੇ ਉਡਾਈ ਤੇ ਆਪਣੇ ਸਿਰ ਪਵਾਈ ਹੈ, ਕੀ ਕਰਦੇ ਪਏ ਹੈ ਜੀ, ਪੁਤਲਿਆਂ ਨੂੰ ਕਾਲਾ ਕਰਨਾ ਤੇ ਆਪਣੀਆਂ ਪੱਗਾਂ ਦੇ ਨਾਲ ਸਾਫ਼ ਕਰਨਾ ਜੀ, ਇਹ ਰਾਜਨੀਤੀ ਥੋੜਾ ਵਾ, ਇਹ ਸਿਆਣਪ ਥੋੜਾ ਵਾ ਜੀ। ਕੇਸਰ ਜੀ, ਤੁਹਾਨੂੰ ਲੱਗਦਾ ਕਿ ਕੋਈ ਅਜਿਹਾ ਕੰਮ ਕਰਨਾ ਚਾਹੀਦਾ ਕਾਂਗਰਸ ਨੂੰ ਜਾਂ ਫਿਰ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਨੂੰ, ਕਿ ਜਿਹੜਾ ਦਾਗ ਲੱਗਿਆ ਹੋਇਆ ਇਹਨਾਂ ਦੇ ਉੱਤੇ ਉਹ ਹਟਾਇਆ ਜਾ ਸਕੇ? ਜੀ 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 ਜੀ
ਜੀ ਹਨਾ ਪੰਜਾਬ ਮਿਲਟਰੀ ਦੇ ਵਿੱਚ ਆਪਣਾ ਇੱਕ ਮਿਲਟਰੀ ਆ ਆਪਣੀ ਇੱਜ਼ਤ ਮਾਨ ਆ ਹਨਾ ਜੀ ਜੀ ਇਹ ਆਪਣੀ ਇੱਜ਼ਤ ਮਾਨ ਨੂੰ ਇਹ ਜੇ ਮਿੱਟੀ ਵਿੱਚ ਰੋਲਣਾ ਚਾਹੁੰਦੇ ਨੇ ਰੋਲਣ ਹਨਾ ਜੀ ਗੱਲ ਹੈ ਵੀ ਕੁਝ ਆਪਣੇ ਆਪ ਨੂੰ ਲੇਬਲ ਕਰੋ ਆਪਣੇ ਆਪ ਨੂੰ ਜੇ ਕੁਝ ਪੰਜਾਬ ਲਈ ਕੁਝ ਕਰਦੇ ਸਵਾਲ ਤਾਂ ਸੀ ਵੀ ਪੰਜਾਬ ਵਿੱਚੋਂ ਇਹ ਇਹਨਾਂ ਦੀਆਂ ਸਾਰੀਆਂ ਸੀਟਾਂ ਇਹਨਾਂ ਦੀਆਂ ਹੁੰਦੀਆਂ ਜੀ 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 ਮੈਨੂੰ ਯਾਦ ਹੈ ਦਿੱਲੀ ਦੇ ਵਿੱਚ ਇੱਕ ਯੂਨੀਵਰਸਿਟੀ ਬਣਨੀ ਸੀਗੀ ਉਹਦਾ ਨਾਂ ਇਹਨਾਂ ਨੇ ਰਾਜੀਵ ਗਾਂਧੀ ਸੋਚਿਆ ਸੀਗਾ ਲੇਕਿਨ ਕਈਆਂ ਨੇ ਕਿਹਾ ਕਿ ਇਹਦਾ ਨਾਂ ਭਗਤ ਸਿੰਘ ਯੂਨੀਵਰਸਿਟੀ ਰੱਖੋ ਔਰ ਕਾਂਗਰਸ ਹੀ ਨੇ ਕਿਹਾ ਸੀ ਅਸੀਂ ਰਾਜੀਵ ਗਾਂਧੀ ਰੱਖਣਾ ਚਾਹੁੰਦੇ ਹਾਂ ਤਾਂ ਇੱਕ ਵਾਰੀ ਤੁਹਾਨੂੰ ਦਿਆਲ ਸਿੰਘ ਕਾਲਜ ਦਾ ਵੀ ਤੁਹਾਨੂੰ ਪਤਾ ਚੱਲਿਆ ਹੋਣਾ ਜਿੱਥੇ ਉਹਨਾਂ ਨੇ ਬੰਦੇ ਮਾਤਰਮ ਉਹਨਾਂ ਦਾ ਨਾਂ ਰੱਖਣਾ ਚਾਹੁੰਦੇ ਸੀਗੇ ਤੁਹਾਨੂੰ ਲੱਗਦਾ ਕਿ ਨਾਮਾਂ ਨੂੰ ਲੈ ਕੇ ਵੀ ਸਿਆਸਤ ਹੁੰਦੀ ਹੈ ਔਰ ਜਿਹੜਾ ਭਾਰਤ ਰਤਨ ਦਿੱਤਾ ਗਿਆ ਰਾਜੀਵ ਗਾਂਧੀ ਨੂੰ ਲੈਣਾ ਚਾਹੀਦਾ ਵਾ ਜੀ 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 ਡੁੱਬ ਕੇ ਮਰ ਜਾਓ ਜੀ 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 ਨਵਾਂ ਪ੍ਰਯਾਗਰਾਜ ਸਟੇਸ਼ਨ ਵਾਲਾ ਬਾਦਾ ਨਾ ਬਣਾਇਓ ਪੁਰਾਣੇ ਦਾ ਨਾਂ ਬਦਲੀ ਕਰਕੇ ਰੱਖ ਦੇਂਗੇ ਇਹ ਤੁਹਾਡੀ ਸਿਆਸਤ ਹੈ ਜੀ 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 ਕੇਸਰ ਜੀ ਮੈਂ ਸਮਝਦਾ ਤੁਹਾਡੀ ਜਜ਼ਬਾਤਾਂ ਨੂੰ ਬਹੁਤ ਬਹੁਤ ਧੰਨਵਾਦ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਮੇਰੇ ਨਾਲ ਹੋਰ ਵੀ ਕਾਫੀ ਸਾਰੇ ਕਾਲਰਸ ਨੇ ਉਹਨਾਂ ਦੇ ਵੀ ਵਿਚਾਰ ਆਪਾਂ ਲੈ ਲਈਏ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਕੌਣ ਬੋਲ ਰਹੇ ਹੋ ਕਿੱਥੋਂ ਬੋਲ ਰਹੇ ਹੋ ਸਤਿ ਸ਼੍ਰੀ ਅਕਾਲ ਜੀ ਨਵ ਸੰਧੂ ਬੋਲਦਾ ਜਰਮਨ ਤੋਂ ਜੀ ਸੰਧੂ ਜੀ ਆਪ ਕੀ ਕਹਿਣਾ ਚਾਹੋਗੇ ਮੇਰੀ ਬੇਨਤੀ ਹੈਗੀ ਜੀ 30 ਤਰੀਕ ਨੂੰ ਸਰਪੰਚੀ ਦੀਆਂ ਇਲੈਕਸ਼ਨਾਂ ਜੀ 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 ਹਾਂਜੀ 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 ਅੱਜ ਕੱਲ ਸਮਝੌਤੇ ਨਾਲ ਵੀ ਹੋ ਰਹੀਆਂ ਨੇ ਦੋ ਦੂਜੇ ਤੀਜੇ ਧੜਿਆਂ ਚ ਵੀ ਹੋ ਰਹੀਆਂ ਨੇ ਵੋਟਾਂ ਜੀ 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 ਹਾਂਜੀ ਸਾਡੇ ਪਿੰਡ ਦੀ ਚੋਣ ਸਭ ਸ਼ਮਤੀ ਨਾਲ ਹੋ ਗਈ ਆ ਪਰ ਥੋੜਾ ਜਿਹਾ ਏਦਾਂ ਧੱਕੇ ਨਾਲ ਕਾਂਗਰਸ ਕਹਿੰਦੀ ਆ ਸਾਡਾ ਬਣ ਗਿਆ ਅਕਾਲੀਆਂ ਦੇ ਪੇਪਰ ਰੱਦ ਹੋ ਗਏ ਨੇ ਤੁਹਾਡਾ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਤਰਨ ਤਾਰਨ ਜ਼ਿਲ੍ਹੇ ਚ ਸਰਿਆਲੀ ਕਲਾ ਪਿੰਡ ਹੈ ਮੇਰਾ ਬਾਬਾ ਗੁਰਦੇਵ ਸਿੰਘ ਕਾਮਾ ਗਾਟੋ ਮਾਰੂ ਮੇਰੇ ਪਿੰਡ ਦਾ ਸੀ ਓਕੇ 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 ਤੇ ਕੀ ਹਾਲਾਤ ਬਣੇ ਹੋਏ ਨੇ ਐਸਐਮ 30 ਤਰੀਕ ਨੂੰ ਚੋਣਾਂ ਉੱਥੇ ਹੋਣਗੀਆਂ ਜਾਂ ਹੋ ਚੁੱਕੀਆਂ ਹਨ ਉੱਥੇ ਹੋ ਚੁੱਕੀਆਂ ਨੇ ਨਾ ਸਾਡੇ ਹਲਕੇ ਦੇ ਐਮਐਲਏ ਹਰਮਿੰਦਰ ਸਿੰਘ ਗਿੱਲ ਨੇ ਉਹਨਾਂ ਨੇ ਚੋਣਾਂ ਕਰਾ ਦਿੱਤੀਆਂ ਸਾਡੇ ਪਿੰਡ ਦੀਆਂ ਜਿਹੜੇ ਜਿਹੜੇ ਬੰਦੇ ਉਹਨਾਂ ਨੂੰ ਚੰਗੇ ਲੱਗੇ ਨੇ ਉਹਨਾਂ ਨੇ ਮੈਂਬਰ ਪੰਚਾਇਤ ਸਰਪੰਚ ਪੰਚ ਚੁਣ ਲਏ ਨੇ ਮਿਹਰਬਾਨੀ ਸੰਧੂ ਸਾਹਿਬ ਮੇਰੇ ਨਾਲ ਹੋਰ ਵੀ ਕਾਲਰਸ ਨੇ ਉਹਨਾਂ ਦੇ ਵੀ ਵਿਚਾਰ ਆਪਾਂ ਲੈ ਲਈਏ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਹੋ ਕੌਣ ਬੋਲ ਰਹੇ ਕਿੱਥੋਂ ਬੋਲ ਰਹੇ ਹੋ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਕੱਲ ਵੀ ਤੁਹਾਨੂੰ ਟੈਲੀਫੋਨ ਕੀਤਾ ਸੀ ਜੀ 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 ਅਸੀਂ ਆਹੀ 1984 ਦੇ ਜੋ ਸਾਡੇ ਨੰਗੇ ਹੋਏ ਆ ਕੁਛ ਵੀ ਹੋਇਆ ਦੇਖੋ ਮੇਰੀ ਕੌਣ ਨਾ ਕੱਟਿਆ ਮੇਰੀ ਕੱਲ ਬਿਲਕੁਲ ਧਿਆਨ ਨਾਲ ਸੁਣਿਓ ਨਹੀਂ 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 ਤੁਸੀਂ ਪਹਿਲੇ ਪਹਿਲੇ ਸਪਸ਼ਟ ਕਰਿਆ ਕਰੋ ਕਿ ਦੰਗੇ ਨੇ ਕਿ ਨਸਲ ਖੁਸ਼ੀ ਹੈ ਤੁਸੀਂ ਦੰਗੇ ਮੰਨਦੇ ਹੋ ਨਸਲ ਖੁਸ਼ੀ ਮੰਨਦੇ ਹੋ ਦੇਖੋ ਮੈਂ ਤੁਹਾਨੂੰ ਦਸ ਟਾਈਮ ਇਹ ਵੀ ਗੱਲ ਕਹੀ ਸੀਗੀ ਜੀ ਅਸੀਂ ਨਸ਼ੇ ਕੁਸੀ ਉਸ ਤੇ ਮੰਨਾਂਗੇ ਜੀ ਉਸ ਤੋਂ ਪਹਿਲਾਂ ਦੱਸੋ ਸੀ ਮੈਂ ਲਾਸਟ ਟਾਈਮ ਹੀ ਆਏ ਸੀਗੇ ਪਰ ਬਜਰ ਸਿੰਘ ਨੇ ਮੈਨੂੰ ਗੱਲ ਇਹ ਗੱਲ ਕਹੀ ਸੀਗੀ ਕਿ ਬੰਦਾ ਅਮਚਿਓਰ ਹੈਗਾ ਇਹਨੂੰ ਪਤਾ ਨਹੀਂ ਹੈਗਾ ਕਿ ਉਹ ਗੱਲ ਕਿੱਦਾਂ ਕਰਦੇ ਆ ਨਹੀਂ ਕਰ ਰਿਹਾ ਰਾਈ ਮੈਂ ਹਰਭਜਨ ਸਿੰਘ ਉਹਨਾਂ ਨਾਲ ਕੋਈ ਬਹਿਸੋ ਬਹਿਸ ਨਹੀਂ ਕਰਨਾ ਚਾਹੁੰਦਾ ਬਈ ਮੈਨੂੰ ਮੈਂ ਸਿਰਫ ਸਹੀ ਦੱਸਣਾ ਚਾਹੁੰਦਾ ਵੀ ਤੁਸੀਂ 1984 ਦੀ ਗੱਲ ਕਰੀ ਜਾਂਦੇ ਆ ਨਾ ਉਹਦੀ ਬੈਕਗਰਾਉਂਡ ਦੇਖੋ ਪਹਿਲਾਂ ਹਾਂਜੀ ਬੈਕਗਰਾਉਂਡ ਦੇਖੋ ਬਈ ਉੱਥੇ ਕੀ ਹੋਇਆ ਸੀਗਾ ਜਦੋਂ ਮੈਂ ਦੱਸਿਆ ਸੀ ਨਾ ਬਈ ਸੰਤ ਪਿੰਡਰਾਂ ਵਾਲੇ ਅਸੀਂ ਹੁਣ ਸੰਤ ਪਿੰਡਰਾਂ ਵਾਲੇ ਕਹਿੰਦੇ ਸੀ ਨਾ ਸੰਤ ਪਿੰਡਰਾਂ ਇਹ ਦਰਬਾਰ ਸਾਹਿਬ ਜਾ ਕੇ ਕਿਉਂ ਲੁਕੇ ਆ ਹਾਂਜੀ ਜੇ ਉਹ ਆਪਣੇ ਆਪ ਨੂੰ ਸਮਝਦੇ ਸੀਗੇ ਵੀ ਬਹੁਤ ਵੱਡੇ ਹੋ ਗਏ ਆ ਸੰਤ ਹੈਗਾ ਫਾਈਟ ਕਰ ਸਕਦੇ ਆ ਨਾ ਸੰਤ ਪਿੰਡਰਾਂ ਨੂੰ ਉੱਥੇ ਦਰਬਾਰ ਸਾਹਿਬ ਤੇ ਲੁਕਦੇ ਨਾ ਜਾ ਕੇ ਉੱਥੇ ਅਟੈਕ ਹੁੰਦਾ ਨਾ ਸਾਡੇ ਇੰਨੇ ਸਿੱਖ ਮਾਰੇ ਸੰਤ ਪਿੰਡਰਾਂ ਕਰਕੇ ਸਾਡਾ 10,000 ਸਿੱਖ ਮਾਰੇ ਗਿਆ ਸਿਰਫ ਸੰਤ ਪਿੰਡਰਾਂ ਕਰਕੇ ਹਾਂਜੀ ਗੱਲ ਕਰੋ ਨਾ ਮੇਰੇ ਨਾਲ ਹੈਨਾ ਦੱਸੋ ਤਾਂ ਸਹੀ ਸੰਤ ਪਿੰਡਾਂ ਤੁਸੀਂ ਹਰ ਇੱਕ ਬੰਦਾ ਸੰਤ ਪਿੰਡਾਂ ਉਹਨੂੰ ਤੁਸੀਂ ਉਹਨੂੰ ਸ਼ਹੀਦ ਕਹਿੰਦੇ ਆ ਜਾਂ ਤੁਸੀਂ ਰਾਜੀਵ ਗਾਂਧੀ ਨੂੰ ਕਹਿੰਦੇ ਉਹਦੀ ਨਾ ਤੁਸੀਂ ਉਹਦੇ ਖਿਤਾਬ ਉਠਾ ਦਿਓ ਸੰਤ ਪਿੰਡਾਂ ਦੇ ਉਹਦਾ ਵੀ ਸ਼ਹੀਦ ਦਾ ਨਾਮ ਉਹਦੇ ਕੱਟੋ ਸੰਤ ਪਿੰਡਾਂ ਬਹੁਤ ਵਧੀਆ ਟੈਰਰਿਸਟ ਤੁਹਾਨੂੰ ਮੈਂ ਤੁਹਾਨੂੰ ਸਾਫ਼ ਕਹਿੰਦਾ ਕਿੰਨੇ ਬੰਦੇ ਮਰਵਾਏ ਸੰਤ ਪਿੰਡਾਂ ਤੁਸੀਂ ਕਿਸ ਆਧਾਰ ਤੇ ਸਾਰੀ ਗੱਲਾਂ ਕਰ ਰਹੇ ਹੋ ਕਿਸ ਆਧਾਰ ਤੇ ਤੁਸੀਂ ਇਹ ਸਾਰੇ ਗੱਲਾਂ ਕਰ ਰਹੇ ਹੋ ਮੈਂ ਆਧਾਰ ਕਰਦਾ ਸੀ ਦੇਖਿਆ ਨਾ ਤੁਸੀਂ ਆਪਣੇ ਆਪ ਦੇਖੋ
ਮੈਂ ਤੁਹਾਨੂੰ ਇਹ ਗੱਲ ਕਹੀ ਜਾਂਦਾ ਲੋਕੀ ਲਾਸਟ ਟਾਈਮ ਵੀ ਲੋਕੀ ਤੜਫ ਪਏ ਸੀ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਾਂਗਾ ਪਹਿਲੇ ਤਾਂ ਮੈਂ ਤੁਹਾਨੂੰ ਇਹ ਕਹਾਂਗਾ ਕਿ ਤੁਸੀਂ ਨਾ ਨੂੰ ਠੀਕ ਨਾਲ ਪ੍ਰੋਨਾਂਸ ਕਰੋ ਤੇ ਦੂਜੀ ਗੱਲ ਮੈਂ ਕਹਾਂਗਾ ਤੁਹਾਡੇ ਕੋਲ ਕੀ ਆਧਾਰ ਹੈਗਾ ਦੇਖੋ ਮੇਰੇ ਕੋਲ ਆਧਾਰ ਹੈਗਾ ਮੈਂ ਤੁਹਾਨੂੰ ਦੱਸਾਂ ਨਾ ਹਾਂ ਦੇਖੋ ਆਧਾਰ ਹੈਗਾ ਡਿਸਕਸ਼ਨ ਕਰਨੀ ਆ ਸਾਡੇ ਕਿੰਨੇ ਬੰਦੇ ਮਾਰੇ ਗਏ ਸੰਤ ਪਿੰਡਰਾਂ ਵਾਲੇ ਉੱਥੇ ਦਰਬਾਰ ਸਾਹਿਬ ਕਾਹਦੇ ਲੁਕੇ ਜਾ ਕੇ ਉੱਥੇ ਕਿਉਂ ਕੀਤਾ ਤੁਸੀਂ ਦੱਸੋ ਕਿਉਂ ਲੁਕੇ ਤੁਸੀਂ ਦੱਸੋ ਕਿਉਂ ਲੁਕੇ ਤੁਸੀਂ ਗੱਲ ਕਰ ਰਹੇ ਹੋ ਨਾ ਤੁਸੀਂ ਦੱਸੋ ਦਰਸ਼ਕਾਂ ਨੂੰ ਕਿਉਂ ਲੁਕੇ ਕਿਹੜੇ ਸਿੱਖ ਮਾਰੇ ਗਏ ਕਿੱਥੇ ਲੁਕੇ ਕਿਉਂ ਲੁਕੇ ਦੱਸੋ ਦਰਸ਼ਕਾਂ ਨੂੰ ਮੈਂ ਦੱਸਿਆ ਹੀ ਵਾਜ਼ ਅ ਕ੍ਰੀਏਸ਼ਨ ਹੀ ਵਾਜ਼ ਅ ਕ੍ਰੀਏਸ਼ਨ ਆਫ ਦੀ ਕਾਂਗਰਸ ਪਾਰਟੀ ਕਾਂਗਰਸ ਨੇ ਕ੍ਰੀਏਟ ਕੀਤਾ ਸੀ ਸੰਤ ਪਿੰਡਰਾਂ ਵਾਲੇ ਨੂੰ ਤੇ ਸੰਤ ਦਰਬਾਰ ਉੱਥੇ ਜਾ ਕੇ ਕਿਉਂ ਲੁਕਿਆ ਇਹ ਉੱਥੋਂ ਬੰਦੇ ਨੂੰ ਮਾਰਿਆ ਦੇਖੋ ਉੱਥੇ ਜਾ ਕੇ ਲੁਕਿਆ ਅੱਛਾ ਤੁਸੀਂ ਦਰਬਾਰ ਸਾਹਿਬ ਜਾਂਦੇ ਸੀ ਨਾ ਤੁਹਾਨੂੰ ਲੱਗਦਾ ਕਿ ਜਿਹੜਾ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਇਆ ਉਹ ਠੀਕ ਹੋਇਆ ਸੀਗਾ ਜਿਹੜਾ ਸਿੱਖਾਂ ਦੀ ਨਸਲ ਖੁਸ਼ੀ ਹੋਈ ਉਹ ਠੀਕ ਹੋਈ ਸੀਗੀ ਨਹੀਂ ਨਹੀਂ ਦੇਖੋ ਉਹ ਤਾਂ ਠੀਕ ਨੀ ਹੋਇਆ ਸੀਗਾ ਸੰਤ ਪਿੰਡ ਵਾਲਾ ਉੱਥੇ ਗਿਆ ਉੱਥੇ ਬੰਦਾ ਤੁਸੀਂ ਜਾਂਦੇ ਨਾ ਦਰਬਾਰ ਸਾਹਿਬ ਤੁਸੀਂ ਕੋਈ ਚੀਜ਼ ਅੰਦਰ ਲੈ ਕੇ ਨੀ ਜਾ ਸਕਦੇ ਸੀਗੇ ਇਹ ਹਥਿਆਰ ਲੈ ਕੇ ਕਿੱਦਾਂ ਗਿਆ ਉੱਥੇ ਉਸ ਟਾਈਮ ਤੇ 1983 ਚ ਬੰਦੂਕਾਂ ਲੈ ਕੇ ਕਿੱਦਾਂ ਗਏ ਉੱਥੇ ਇਹ ਵੀ ਦੱਸੋ ਨਾ ਪਬਲਿਕ ਨੂੰ ਕਿ ਬੰਦੂਕਾਂ ਕਿੱਦਾਂ ਪਹੁੰਚੇ ਸਾਰੇ ਹਥਿਆਰ ਕਿੱਦਾਂ ਪਹੁੰਚੇ ਕਿੱਦਾਂ ਲੈ ਕੇ ਗਏ ਗੋਲੀਆਂ ਕਿੱਦਾਂ ਲੈ ਕੇ ਗਏ ਕਿਨੋ ਇਹਨਾਂ ਪਹਿਲਾਂ ਕਿਲ੍ਹਾ ਬਣਾਇਆ ਸੀਗਾ ਇਹਨੂੰ ਸੰਤ ਪਿੰਡਾਂ ਦੇ ਪੁੱਛੋ ਜਿਹੜੇ ਬੰਦੇ ਨਾ ਸੁਣਦੇ ਮੈਨੂੰ ਇਹ ਦੱਸਾਂ ਉੱਥੇ ਕਿਲ੍ਹਾ ਨਹੀਂ ਸੀਗਾ ਦਰਬਾਰ ਸਾਹਿਬ ਸਾਡਾ ਸਬੂਤ ਰੱਖੋ ਨਾ ਕੋਈ ਦਰਸ਼ਕ ਨੂੰ ਦੱਸੋ ਕੁਛ ਤੁਹਾਡੇ ਕੋਲ ਕੁਛ ਤੁਸੀਂ ਅੱਖਿਓ ਆਪਣੇ ਕੁਛ ਵੇਖਿਆ ਜਾਂ ਕੁਛ ਤੁਹਾਡੇ ਕੋਲ ਅਜਿਹੀ ਗੱਲ ਹੈ ਉਹ ਫੈਕਟ ਰੱਖੋ ਨਾ ਤੁਸੀਂ ਜੀ 1983 ਵਕਤ ਤੋਂ ਬਾਅਦ ਸਵਾਗਤ ਹੈ ਜੀ ਮੇਰੇ ਨਾਲ ਕਾਫੀ ਸਾਰੇ ਕਾਲਰ ਜੁੜੇ ਹੋਏ ਹਨ ਜਾਣਨ ਦੀ ਕੋਸ਼ਿਸ਼ ਕਰਦੇ ਕੀ ਕੁਝ ਪ੍ਰਤੀਕਰਮ ਆਪਣੇ ਦੇਣਾ ਚਾਹੁੰਦੇ ਹਨ ਹੈਲੋ ਸਤਿ ਸ੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਕੌਣ ਬੋਲ ਰਹੇ ਹੋ ਕਿੱਥੋਂ ਬੋਲ ਰਹੇ ਹੋ ਸਰ ਸਤਿ ਸ੍ਰੀ ਅਕਾਲ ਜੀ ਅਲਵਾ ਸਾਹਿਬ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਮੈਂ ਲਖਵਿੰਦਰ ਸਿੰਘ ਬੋਲਦਾ ਜੀ ਜੀ ਲਖਵਿੰਦਰ ਸਿੰਘ ਜੀ ਕੀ ਵਿਚਾਰ ਰੱਖਣਾ ਚਾਹੋਗੇ ਮੈਂ ਵਿਚਾਰ ਇਹ ਰੱਖਣਾ ਚਾਹੁੰਦਾ ਵੀ ਜਿਹੜੇ ਆਮ ਪਾਰਟੀ ਆ ਜੀ ਜੀ ਜਿਹਨਾਂ ਉਹ ਮੁੱਦਾ ਉਠਾਇਆ ਆਪਣੇ ਰਾਜੀਵ ਗਾਂਧੀ ਦਾ ਜੀ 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 ਨਹੀਂ ਜਿੱਦਾਂ ਮਰਜ਼ੀ ਸੁੱਤੇ ਨੂੰ ਜਗਾਇਆ ਤਾਂ ਸਹੀ ਆ ਕਿ ਨਹੀਂ ਚਲੋ ਸੁੱਤੇ ਜਗਾ ਦਿੱਤਾ ਬਹੁਤ ਬਹੁਤ ਧੰਨਵਾਦ ਜੀ ਮੇਰੇ ਨਾਲ ਹੋਰ ਵੀ ਕਾਲਰਸ ਨੇ ਸਤਿ ਸ੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਕੌਣ ਬੋਲ ਰਹੇ ਕਿੱਥੋਂ ਬੋਲ ਰਹੇ ਬੜੇ ਸੋਹਣੇ ਮੈਂ ਇਹਨਾਂ ਨੂੰ ਲਫ਼ਜ਼ਾਂ ਚ ਦੱਸ ਦੂੰਗਾ ਭਿੰਡਰਾਂ ਵਾਲਾ ਕੌਣ ਸੀ ਜੀ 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 ਉਹਨਾਂ ਦੀ ਕਾਰਨਾਮੀ ਕੀ ਸੀ ਉਹਨਾਂ ਨੇ ਕੌਣ ਸੀ ਕਿੱਥੋਂ ਤੱਕ ਉਹ ਪਹੁੰਚੇ ਹੋਏ ਸੀ ਜੀ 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 ਮੈਂ ਤੁਹਾਡੇ ਜਜ਼ਬਾਤਾਂ ਦੀ ਕਦਰ ਕਰਦਾ ਮੇਰੇ ਨਾਲ ਹੋਰ ਵੀ ਕਾਲਰਸ ਨੇ ਸਤਿ ਸ੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਕੌਣ ਬੋਲ ਰਹੇ ਕਿੱਥੋਂ ਬੋਲ ਰਹੇ ਹੈਲੋ ਹੈਲੋ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਮੈਂ ਮਾਲ ਬੋਲਦਾ ਆਪਣੇ ਯੂਕੇ ਤੋਂ ਜੀ ਮਾਲ ਜੀ ਕੀ ਕਹਿਣਾ ਚਾਹੋਗੇ ਮੈਂ ਤੁਹਾਡੇ ਪ੍ਰੋਗਰਾਮ ਦੇ ਵਿੱਚ ਪਹਿਲੀ ਵਾਰੀ ਫੋਨ ਕਰ ਰਿਹਾ ਪਹਿਲਾਂ ਮੈਂ ਹਰਵਿੰਦਰ ਯਾਰ ਉਹਨਾਂ ਦੇ ਪ੍ਰੋਗਰਾਮ 'ਚ ਹਰ ਵਾਰੀ ਫੋਨ ਕਰਦਾ ਹੈਗਾ ਪਰ ਤੁਹਾਡੇ ਪ੍ਰੋਗਰਾਮ 'ਚ ਪਹਿਲੀ ਵਾਰੀ ਕਰ ਰਿਹਾ ਹੈਗਾ ਫੋਨ ਕਾਲ ਜੀ ਮਿਹਰਬਾਨੀ ਸੋ ਮੇਰੀ ਰਿਕੁਐਸਟ ਇਹ ਹੈਗੀ ਹੈ ਮੇਰਾ ਫੋਨ ਕਾਲ ਤੁਸੀਂ ਕੱਟਿਓ ਨਾ ਮੈਨੂੰ ਪੂਰੀ ਗੱਲ ਆਪਣੀ ਰੱਖ ਲੈਣ ਦਿਓ ਜੀ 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 ਕੀ ਰੱਖਣਾ ਚਾਹੁੰਦੇ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ ਜੀ ਮੈਂ
ਕਹਿਣਾ ਹੈਗਾ ਕਿ ਮੈਂ ਜਿਹੜੀ ਕਿ ਆਪਾਂ ਸਟੇਟ ਲੈਵਲ ਦੀ ਇੰਡੀਆ ਦੀ ਜਿਹੜੀ ਪੋਲੀਟਿਕਸ ਹੈ, ਜਿਹੜੀ ਮਾਈਕਰੋ ਪੋਲੀਟਿਕਸ ਹੈ, ਉਹਦੇ ਉੱਪਰ ਕਮੈਂਟ ਮੈਂ ਅੱਜ ਨਹੀਂ ਕਰਾਂਗਾ। ਜੀ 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 ਜੀ। ਪਰ ਜਿਹੜੀ ਇੱਕ ਵੱਡੀ ਤਸਵੀਰ ਹੈਗੀ ਆ ਸਾਰੇ ਇੰਡੀਆ ਦੀ ਪੋਲੀਟਿਕਸ ਦੇ, ਉਹਦੇ ਉੱਪਰ ਮੈਂ ਪ੍ਰਤੀਕਰਮਾ ਜ਼ਰੂਰ ਦੇਵਾਂਗਾ। ਜੀ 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 ਜੀ। ਮਾਲ ਸਾਹਿਬ ਆਪਣੀ ਗੱਲ ਰੱਖ ਸਕਦੇ ਹੋ ਤੁਸੀਂ। ਜੀ, ਪਿਛਲੇ 30 ਸਾਲਾਂ ਦੇ ਵਿੱਚ ਜੀ ਚਾਈਨਾ ਨੇ ਜੀ ਆਪਣੇ ਕਿੰਨੇ ਮਿਲੀਅਨ ਲੋਕੀ ਗਰੀਬੀ ਦੀ ਲਾਈਨ ਤੋਂ ਉੱਤੇ ਚੁੱਕੇ ਹੈਗੇ ਆ। ਜੀ ਜੀ ਜੀ। ਇੰਡੀਆ ਕਿਉਂ ਨਹੀਂ ਕਰ ਸਕਿਆ ਪਿਛਲੇ 30 ਸਾਲ ਦੇ ਵਿੱਚ? ਜੀ, ਉਸ ਦਾ ਵੱਡਾ ਕਾਰਨ ਇਹ ਹੈਗਾ ਹਰਗੀਰਤ ਸਿੰਘ ਜੀ, ਜੀ ਕਿਉਂਕਿ ਸਾਡੀ ਜਿਹੜੀ ਪੋਲੀਟੀਕਲ ਸਿਸਟਮ ਹੈ ਨਾ ਇੰਡੀਆ ਦਾ ਜੀ, ਉਹ ਹੈਗਾ ਆਪਣੀ ਵੋਟ ਬੈਂਕ ਦੇ ਹੈਗਾ ਬੇਸਡ ਹੈਗਾ। ਜੀ ਜੀ। ਚਾਈਨਾ ਦੇ ਵਿੱਚ ਜਿਹੜਾ ਕਾਨੂੰਨ ਪ੍ਰੈਕਟੀਕਲੀ ਗਰਾਊਂਡ ਲੈਵਲ ਤੱਕ ਉਹਨਾਂ ਨੂੰ ਇੰਪਲੀਮੈਂਟ ਕਰਨਾ ਪੈਂਦਾ ਹੈਗਾ, ਜਿਹੜਾ ਕਿ ਸਮਾਜ ਦੇ ਹਿੱਤ ਲਈ ਹੋਵੇ, ਚਾਈਨਾ ਦੇ ਨੇਸ਼ਨ ਦੇ ਹਿੱਤ ਲਈ ਹੋਵੇ, ਉਸ ਨੂੰ ਉਹ ਲਾਗੂ ਕਰ ਦਿੰਦੇ ਹੈਗੇ ਹੈਗੇ ਪ੍ਰੈਕਟੀਕਲੀ, ਭਾਵੇਂ ਉਹਨਾਂ ਨੂੰ ਡੰਡੇ ਨਾਲ ਵੀ ਲਾਗੂ ਕਰਨਾ ਪਵੇ। ਜੀ ਜੀ ਜੀ। ਇਸ ਕਰਕੇ ਚਾਈਨਾ ਜਿਹੜਾ ਹੈਗਾ ਉਹ ਕੰਮ ਕਰ ਸਕਿਆ ਹੈਗਾ 30 ਸਾਲਾਂ, ਜਿਹੜਾ ਕਿ ਇੰਡੀਆ ਨਹੀਂ ਕਰ ਸਕਿਆ। ਜੀ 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 ਜੀ। ਤੇ ਸਾਡੇ ਜਿਹੜੇ ਰਾਜਨੀਤਿਕ ਲੋਕ ਹੈਗੇ ਆ, ਲੀਡਰ ਹੈਗੇ ਆ, ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਉਸ ਕਾਨੂੰਨ ਸੰਵਿਧਾਨ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਸੰਵਿਧਾਨ ਦੇ ਵਿੱਚ ਕਾਨੂੰਨ ਸਾਰੇ ਲਿਖੇ ਪਏ ਹੈਗੇ ਆ ਜੀ, ਜੀ ਪਰ ਉਹਨਾਂ ਨੂੰ ਇੰਪਲੀਮੈਂਟ ਕਰਨਾ ਪ੍ਰੈਕਟੀਕਲ ਗਰਾਊਂਡ ਲੈਵਲ ਤੇ ਜੀ, ਜੀ ਉਹ ਇਸ ਕਰਕੇ ਉਹਨਾਂ ਲਈ ਜਿਹੜਾ ਇੰਪੋਸੀਬਲ ਹੈਗਾ, ਅਸੰਭਵ ਹੈਗਾ ਜੀ, ਕਿਉਂਕਿ ਜਦੋਂ ਵੀ ਪਾਰਲੀਮੈਂਟ ਦੇ ਵਿੱਚ ਜਾ ਕੇ ਕੋਈ ਵੀ ਰਾਜਨੀਤਿਕ ਲੀਡਰ ਹੈਗਾ ਕਿਸੇ ਵੀ ਪਾਰਟੀ ਦਾ ਹੋਵੇ ਜੀ, ਉਹ ਜਿਹੜੀ ਵੀ ਸਟੇਟਮੈਂਟ ਬੋਲਣਾ, ਮੂੰਹ ਤੋਂ ਬੋਲ ਸ਼ਬਦ ਬੋਲਦਾ ਹੈਗਾ, ਪਹਿਲਾਂ ਤੋਲ ਕੇ ਬੋਲਦਾ ਹੈਗਾ, ਜੇਕਰ ਮੈਂ ਆਹ ਬਿਆਨ ਦਿੱਤਾ ਤਾਂ ਮੇਰੇ ਨਾਲ ਕਿੰਨੀਆਂ ਵੋਟਾਂ ਜੁੜਨਗੀਆਂ, ਜੇ ਮੈਂ ਉਧਰ ਨੂੰ ਬਿਆਨ ਦਿੱਤਾ ਮੇਰੀਆਂ ਕਿੰਨੀਆਂ ਵੋਟਾਂ ਟੁੱਟਦੀਆਂ ਹੈਗੀਆਂ। ਜਦੋਂ ਕਿਸੇ ਇੱਕ ਪੋਲੀਟੀਕਲ ਲੀਡਰ ਦੇ ਵਿੱਚ ਇਸ ਕਿਸਮ ਦਾ ਵੋਟਾਂ ਦਾ ਕੈਲਕੂਲੇਟਰ ਹੀ ਚੱਲਦਾ ਰਹੇ 24 ਘੰਟੇ, ਉਹ ਜਿਹੜੀ ਗੌਰਮੈਂਟ ਹੈਗੀ ਆ, ਉਹ ਲੀਡਰ ਜਿਹੜੇ ਹੈਗੇ ਆ, ਮੈਨੂੰ ਦੱਸੋ ਗਰੀਬੀ ਨਹੀਂ ਖਤਮ ਕਰ ਸਕਦੀ, ਉਹ ਕਦੋਂ ਹੋਏਗਾ ਉਹ ਕਾਨੂੰਨ ਨੂੰ ਪ੍ਰੈਕਟੀਕਲੀ ਲਾਗੂ ਕਰ ਸਕਦਾ ਹੈ? ਜੀ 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 ਜੀ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਆਪਣੀ ਬੇਨਤੀ ਕਰੀ ਹੈਗੀ, ਮੇਰਾ ਜਿਹੜਾ ਪ੍ਰਤੀਕਰਮ ਹੈਗਾ ਇੰਡੀਆ ਦੇ ਪੋਲੀਟੀਕਲ ਸਿਸਟਮ ਦੇ ਉੱਤੇ ਹੈਗਾ। ਜੀ ਜੀ ਜੀ। ਥੈਂਕ ਯੂ ਮਾਲ ਸਾਹਿਬ, ਥੈਂਕ ਯੂ ਵੈਰੀ ਮਚ, ਤੁਸੀਂ ਆਪਣੇ ਪ੍ਰਤੀਕਰਮ ਸਾਨੂੰ ਦਿੱਤੇ। ਮੈਂ ਸਹਿਮਤੀ ਰੱਖਦਾ ਤੁਹਾਡੀ ਇਸ ਗੱਲ ਤੋਂ, ਸਾਨੂੰ ਥੋੜ੍ਹਾ ਉੱਤੇ ਉੱਠਣਾ ਪਏਗਾ ਅਤੇ ਸਾਨੂੰ ਅਜਿਹੀਆਂ ਗੱਲਾਂ ਵੀ ਸੋਚਣੀਆਂ ਪੈਣਗੀਆਂ ਕਿ ਅਸੀਂ ਕਿਸ ਤਰੀਕੇ ਨਾਲ ਜਿਹੜਾ ਬੇਰੋਜ਼ਗਾਰ ਇਸ ਟਾਈਮ ਉੱਥੇ ਯੂਥ ਹੋਇਆ ਪਿਆ ਉਹਨੂੰ ਕਿਵੇਂ ਰੋਜ਼ਗਾਰ ਦੇ ਸਕਦੇ। ਮੈਂ ਇਸ ਗੱਲ ਤੋਂ ਬਿਲਕੁਲ ਸਹਿਮਤੀ ਰੱਖਦਾ, ਜ਼ਰੂਰ ਤੁਹਾਡੇ ਸਾਹਮਣੇ ਇਹ ਵੀ ਪ੍ਰਤੀਕਰਮ ਔਰ ਇਹ ਮੁੱਦਾ ਆਪਾਂ ਜ਼ਰੂਰ ਲੈ ਕੇ ਆਵਾਂਗੇ। ਮੇਰੇ ਨਾਲ ਹੋਰ ਵੀ ਕਾਲਰ ਜੁੜੇ ਹੋਏ, ਉਹਨਾਂ ਦਾ ਵੀ ਆਪਾਂ ਵਿਚਾਰ ਲੈ ਲਈਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ? ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਮੀਤ ਸਿੰਘ ਬੋਲ ਰਿਹਾ, ਇੱਥੋਂ ਲੰਡਨ ਤੋਂ ਬੋਲ ਰਿਹਾ ਜੀ। ਗੁਰਮੀਤ ਸਿੰਘ ਜੀ, ਕੀ ਵਿਚਾਰ ਰੱਖਣੇ ਚਾਹੋਗੇ? ਹਾਂਜੀ, ਦੇਖੋ ਜੀ, ਤੁਸੀਂ ਅੱਜ ਬੁੱਤ ਦੇ ਉੱਤੇ ਕਾਲਖ ਦੀ ਇੱਕ ਟੌਪਿਕ ਰੱਖਿਆ ਨਾ ਜੀ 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 ਜੀ, ਤੇ ਆਪਾਂ ਇਹ ਵੀ ਰੱਖਿਆ ਤੁਸੀਂ ਕਿ ਉਹ ਕਾਂਗਰਸ ਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਕਿੱਦਾਂ ਉੱਠਣਾ ਚਾਹੀਦਾ, ਕੀ ਕਰਨਾ ਚਾਹੀਦਾ। ਜੀ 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 ਜੀ। ਕਿਉਂ ਦੇਖੋ, ਜਿਹੜੀ ਪੰਜਾਬ ਦੇ ਵਿੱਚ ਆ ਜਾਂ ਕੋਈ ਵੀ ਜਿਹੜੇ ਉਸ 84 ਤੋਂ ਬਾਅਦ ਜਾਂ 84 ਤੋਂ ਪਹਿਲਾਂ ਜਿਹਨਾਂ ਨੇ ਵੀ ਬਾਹਰ ਲਿਆ ਨੇ, ਜੋ ਵੀ ਉਹਨਾਂ ਨੇ ਕੁਰੀਤੀਆਂ ਕੀਤੀਆਂ ਨੇ ਜੀ ਕੌਮ ਦੇ ਉੱਤੇ, ਤਸ਼ੱਦਦ ਕੀਤਾ, ਲੇਕਿਨ ਉਹਨਾਂ ਦੇ ਪੰਜਾਬ 'ਚ ਬੁੱਤ ਲੱਗਣਗੇ, ਉਹ ਤਕਰੀਬਨ ਪੰਜਾਬੀ ਬਰਦਾਸ਼ਤ ਬਹੁਤ ਘੱਟ ਕਰਨਗੇ ਇਸ ਚੀਜ਼ ਨੂੰ ਜੀ। ਤਾਂ ਉਦੋਂ ਬੈਟਰ ਇਹੀ ਆ ਕਿ ਜਦੋਂ ਇੱਦਾਂ ਦੀ ਕੋਈ ਹੈਪਨ ਹੁੰਦਾ ਆ, ਉਹ ਸਮਾਂ ਦੇ ਉਹਨਾਂ ਦੇ ਉੱਤੇ ਮਲਮ ਨੀ ਲਾਉਂਦੇ ਹੋਏ ਜਦੋਂ ਲੂਣ ਛਿੜਕਦੇ ਨੇ ਕਿ ਉਹ ਵੀ ਇਹ ਜੀ ਟੋਟੇ ਟੋਟੇ ਹੋ ਗਿਆ, ਸ਼ਹੀਦ ਹੋ ਗਿਆ, ਉਹ ਆਪਣੇ ਪਿਓ ਨੂੰ ਬਾਬਿਆਂ ਨੂੰ ਸਾਰਿਆਂ ਨੂੰ ਸ਼ੀਸ਼ੂ ਕਹੀ ਜਾਂਦੇ, ਜਿਹਨਾਂ ਨੇ ਕਿ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ, ਹਨਾ, ਉਹ ਚੀਜ਼ ਨੂੰ ਇਹ ਪੁਰੋਖੇ ਰੱਖ ਕੇ, ਉਹ ਇੱਕ ਪਾਸੇ ਰੱਖ ਕੇ ਕੌਮ ਦੀ, ਉਹ ਇਹਨੂੰ ਪੰਜਾਬ ਦੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਆ, ਉਹਨਾਂ ਨੇ ਉਹਨਾਂ ਦੀਆਂ ਗਲਤੀਆਂ ਨੂੰ ਮਹਿਸੂਸ ਕਰਨਾ ਚਾਹੀਦਾ ਵੀ ਉਹਨਾਂ ਲੀਡਰਾਂ ਨੇ ਗਲਤੀਆਂ ਕੀਤੀਆਂ ਨੇ ਜੀ। ਹਾਂਜੀ, ਦੂਸਰੀ ਗੱਲ ਮੈਂ ਬੇਨਤੀ ਇਹ ਕਰਨੀ ਚਾਹੁੰਦਾ, ਜਿੱਦਾਂ ਪਹਿਲਾਂ ਕੋਰਨਰ ਸੰਧਾ ਬਾਬਾ ਜਰਨੈਲ ਸਿੰਘ ਦੀ ਗੱਲ ਕੀਤੀ ਆ, ਉਹਨਾਂ ਨੇ ਜਿਹੜੇ ਮੋਰਚੇ ਸੀਗੇ, ਦੇਖੋ ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੀ ਜਵਾਨੀ ਵਾਸਤੇ, ਐਜੂਕੇਸ਼ਨ ਵਾਸਤੇ, ਪੰਜਾਬ ਦੇ ਪਾਣੀਆਂ ਵਾਸਤੇ, ਪੰਜਾਬ ਦੀ ਬਿਜਲੀ ਵਾਸਤੇ, ਜੋ ਜਿਹੜੀਆਂ ਉਹਦੀਆਂ ਡਿਮਾਂਡ ਸੀਗੀਆਂ, ਜਿਹੜੇ ਹੱਕ ਸੀਗੇ ਅਨੰਦਪੁਰ ਦਾ, ਮਤਾ ਉਹ ਪੰਜਾਬ ਦੇ ਆ, ਸਮੁੱਚੇ ਪੰਜਾਬ ਵਾਸਤੇ, ਨਾ ਕਿ ਇਕੱਲੇ ਉਹ ਸਿੱਖਾਂ ਵਾਸਤੇ ਸੀਗੇ, ਉਹ ਪੰਜਾਬੀ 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 ਦੇ ਵਾਸਤੇ ਸੀਗਾ, ਜਿਹੜਾ ਕਿਉਂਕਿ ਜੇ ਕੋਈ ਹੋਰ ਲੈਂਗੁਏਜ ਦੇ ਵਿੱਚ ਉਹਨਾਂ ਦੇ ਉੱਤੇ ਟੈਰਸ ਕਹਿੰਦਾ ਜਾਂ ਅੱਤਵਾਦੀ ਜਾਂ ਕੁਛ ਵੀ ਉਹਨਾਂ ਨੂੰ ਕਹਿੰਦਾ ਆ, ਅਸੀਂ ਹੋਰ ਲੈਂਗੁਏਜ ਵਿੱਚ ਕਵੇ ਉਹ
ਥੋੜਾ ਜਿਹਾ ਜਾਇਜ਼ ਹੋ ਸਕਦਾ ਕਿ ਉਹਨੂੰ ਕੋਈ ਭੁਲੇਖਾ ਜਾਂ ਕੁਛ ਵੀ ਆ, ਪਰ ਜਿਹੜੇ ਪੰਜਾਬੀ ਵਾਸਤੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਉਹ ਪੰਜਾਬੀ ਬੋਲੀ ਦੇ ਵਿੱਚ ਆ ਕੇ ਕੋਈ ਉਹਨਾਂ ਦੇ ਉੱਤੇ ਕਿੰਤੂ ਪ੍ਰੰਤ ਉਹਨਾਂ ਸ਼ਹੀਦਾਂ ਦੇ ਉੱਤੇ ਕਰੇ, ਮੈਂ ਕਹਿੰਦਾ ਉਹ ਆਪਣੀ ਪੰਜਾਬੀ ਮਾਂ ਬੋਲੀ ਆਪਣੀ ਮਾਂ ਦੇ ਨਾਲ ਉਹ ਦਗਾ ਕਰ ਰਿਹਾ, ਉਹ ਆਪਣੀ ਮਾਂ ਦੀ ਕੁੱਖ ਨੂੰ ਲਾਜ ਰਿਹਾ ਪੰਜਾਬੀ ਬੋਲ ਕੇ, ਇਹ ਲਫ਼ਜ਼ ਉਹਨਾਂ ਸ਼ਹੀਦਾਂ ਦੇ ਉੱਤੇ ਬੋਲ ਕੇ। ਤੇ ਜਿਹੜੀ ਦਿੱਲੀ ਦੇ ਵਿੱਚ ਆ ਜੋ ਨਸ਼ੇਕੁਸ਼ੀ ਕੀਤੀ ਆ, ਦੇਖੋ ਉਸ ਬੰਦੇ ਨੇ ਜਿਹਦੇ ਉੱਤੇ ਕਾਨ ਖਮਲੀ ਆ, ਉਹਨੇ ਉੱਥੇ 10,000 ਸਿੱਖਾਂ ਨੂੰ ਆਰਡਰ ਦੇ ਕੇ ਆਪਣੇ ਆਪਣੇ ਹੁਕਮਾਂ ਦੇ ਨਾਲ ਉਹਨਾਂ ਨੂੰ ਮਰਵਾਇਆ, ਕਲਾਂ ਦੇ ਪੈਰ ਬੱਚੇ ਬੱਚਿਆਂ ਦੇ ਉੱਤੇ ਟੈਰ ਪਵਾਏ ਨੇ, ਹਨਾ। ਫਿਰ ਰੱਬ ਵੀ ਕੁਦਰਤ ਦਾ ਕਹਿੰਦਾ, ਦੇਖੋ ਜਦੋਂ ਉਹਨੂੰ ਅੜਾਇਆ ਨਾ ਉਹਦੇ ਵਿਚਾਰੇ ਦੀ ਉਹਦੀ ਕਦੀ ਜੁੱਤੀ ਲੋਕਾਂ ਦੇ ਹੱਥ ਆਈ ਆ, ਬਾਕੀ ਸਾਰਾ ਕੁਝ ਉਹਦਾ ਉੱਡ ਗਿਆ, ਕਿਉਂਕਿ ਜਿਹੜਾ ਪਾਪ ਕਹਿੰਦੇ ਮਹਾਬਲੀ ਆ, ਇਹ ਪਾਪ ਜਦੋਂ ਇੱਦਾਂ ਦੀ ਲੈ ਕੇ ਆਉਂਦੀ ਹੈ ਤੇ ਜੰਜ ਲੈ ਕੇ ਬਾਬਰ ਆਉਂਦਾ ਤਾਂ ਮੁਰੇ ਸੀ ਉਦਾਂ ਦੇ, ਉਹਨਾਂ ਨੂੰ ਉਦਾਂ ਦੇ ਮੁਰੇ ਮਰ ਜਾਂਦੇ ਨੇ ਉਹਦਾ ਕੰਮ ਕਰਨ ਵਾਲੇ ਸਜ਼ਾ ਦੇਣ ਵਾਲੇ। ਫਿਰ ਕਿ ਮੈਂ ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਜਿਹੜੇ ਇਹ ਲਫ਼ਜ਼ ਆ ਕੇ ਜਿੱਦਾਂ ਦੀ ਉਹ ਬੋਲੀ ਵਰਤਦੇ, ਇਹੋ ਜਿਹੀ ਬੋਲੀ ਨੀ ਵਰਤਣੀ ਚਾਹੀਦੀ। ਅਗਰ ਉਹਨੇ ਆਪਣਾ ਤੁਹਾਨੂੰ ਨਾਂ ਵੀ ਪੂਰਾ ਨੀ ਦੱਸਿਆ ਤੇ ਨਾ ਥਾਂ ਦੱਸਿਆ ਕਿੱਥੋਂ ਬੋਲ ਰਿਹਾ, ਹਨਾ। ਇਸ ਅਸੀਂ ਤੁਹਾਨੂੰ ਆਪਣਾ ਨਾਂ ਵੀ ਦੱਸਦੇ ਹਾਂ, ਆਪਣਾ ਜਗ੍ਹਾ ਵੀ ਦੱਸਦੇ ਹਾਂ। ਮੈਂ ਬੇਨਤੀ ਕਰਨਾ ਕਿ ਉਹਨੂੰ ਤੁਹਾਡੇ ਕੋਲ ਨੰਬਰ ਸਾਡੇ ਆ ਗਏ ਨੇ, ਉਹਨੂੰ ਨੰਬਰ ਦਓ, ਉਹ ਤੁਹਾਨੂੰ ਤੁਸੀਂ ਸਾਨੂੰ ਇੱਥੇ ਟੀਵੀ ਆਪਣੀ ਬ੍ਰਾਂਚ ਹੈਗੀ ਹੈ ਲੰਡਨ ਦੇ ਵਿੱਚ, ਇੱਥੇ ਸਾਨੂੰ ਸਾਧ ਲਓ, ਅਸੀਂ ਬੈਠ ਕੇ ਆਪਣੇ ਵਿਚਾਰ ਕਰਦੇ ਹਾਂ, ਅਸੀਂ ਉਹਨੂੰ ਸਾਬਤ ਕਰ ਦਾਂਗੇ ਉਹ ਕੌਮ ਦਾ ਪਹਿਰੇਦਾਰ, ਕੌਮ ਦਾ ਸ਼ਹੀਦ, ਵੀਹਵੀਂ ਸਦੀ ਦਾ ਮਹਾਨ ਸ਼ਹੀਦ ਉਹਨਾਂ ਮੰਨ ਚੁੱਕੀ ਆ। ਮਿਹਰਬਾਨੀ ਮਿਹਰਬਾਨੀ ਮੈਂ ਮਿਹਰਬਾਨੀ ਜੀ ਮਿਹਰਬਾਨੀ ਸਮਝ ਆਏ ਸਮਝ ਆਈ ਹੋਈ ਉਹਨਾਂ ਨੂੰ ਗੱਲ ਜ਼ਰੂਰ, ਅਤੇ ਉਹਨਾਂ ਦੇ ਨਾਲ ਮੇਰੇ ਨਾਲ ਫੋਨ 'ਤੇ ਹੈ ਨੇ ਇਸ ਟਾਈਮ, ਤੁਹਾਡੀ ਗੱਲ ਉਹਨਾਂ ਨੇ ਸਮਝ ਲਈ ਹੋਣੀ ਹੈ। ਲੇਕਿਨ ਮੈਨੂੰ ਫਿਲਹਾਲ ਇੱਥੇ ਇੱਕ ਨਿੱਕੇ ਜਿਹੇ ਵਕਫੇ ਲਈ ਇੱਥੇ ਰੁਕਣਾ ਪੈ ਰਿਹਾ, ਔਰ ਜਦ ਮੈਂ ਬ੍ਰੇਕ ਤੋਂ ਬਾਅਦ ਵਾਪਸ ਆਵਾਂਗਾ ਲਵਾਂਗਾ ਤੁਹਾਡੀ ਕਾਲ, ਤੁਸੀਂ ਹੇਠ ਲਿਖੇ ਨੰਬਰ ਦੇ ਉੱਤੇ ਮੈਨੂੰ ਕਾਲ ਕਰ ਸਕਦੇ ਹੋ। ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਸਵਾਗਤ ਹੈ ਜੀ। ਕਾਫੀ ਸਾਰੇ ਕਾਲਰਸ ਇਸ ਸਮੇਂ ਜੁੜੇ ਹੋਏ ਹਨ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਕਾਲਰਸ ਕੀ ਕੁਝ ਵਿਚਾਰ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਮੈਂ ਮਹਿੰਦਰ ਸਿੰਘ ਬੋਲਦਾ ਜੀ, ਕੈਨੇਡਾ ਤੋਂ ਜੀ। ਤੇ ਆਈ ਹੈਪਨ ਟੂ ਬੀ ਇਨ ਇੰਗਲੈਂਡ, ਤਾਂ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਸੀ ਤੁਹਾਡਾ ਟੀਵੀ ਪ੍ਰੋਗਰਾਮ। ਇਹ ਭਾਈ ਸਾਹਿਬ ਗੱਲਾਂ ਕਰਦੇ ਸੀ ਨਾ ਕਿ ਸੰਤ ਪਿੰਡਰਾਂ ਵਾਲੇ ਹਰਿਮੰਦਰ ਸਾਹਿਬ ਕਿਉਂ ਗਏ ਸੀ, ਤੇ ਤਾਂ ਹੀ ਤਾਂ ਵੀ ਉਹ ਇੰਦਰਾ ਗਾਂਧੀ ਨੇ ਉੱਥੇ ਅਟੈਕ ਕੀਤਾ ਕਿਉਂਕਿ ਉਹ ਉੱਥੇ ਗਏ ਸੀ। ਇਸ ਤਰ੍ਹਾਂ ਦੇ ਜਿਹੜੇ ਭਾਈ ਸਾਹਿਬ ਹੈ ਇਹਨਾਂ ਨੂੰ ਮਿਸਅੰਡਰਸਟੈਂਡਿੰਗ ਹੈ, ਜਾਂ ਤਾਂ ਇੰਡੀਆ ਦੀ ਜਿਹੜੀ ਹੈਗੀ ਹੈ ਪ੍ਰੋਪੋਗੰਡਾ ਉਹ ਖਰਾਬ ਕਰ ਰਿਹਾ। ਇਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਚਲੋ ਮੰਨ ਲਓ ਉਹ ਟੈਰਰਿਸਟ ਗਏ, ਹਰਿਮੰਦਰ ਸਾਹਿਬ ਗਏ ਸੀ, ਪਰ 40 ਗੁਰਦੁਆਰੇ ਉੱਥੇ ਕਿਉਂ ਅਟੈਕ ਕੀਤਾ ਇੰਡੀਅਨ ਗੌਰਮੈਂਟ ਨੇ? ਐਂਡ ਆਲਸੋ ਤੁਸੀਂ ਤੁਹਾਨੂੰ ਪ੍ਰੂਫ ਮਿਲਦੇ ਆ ਇੰਗਲੈਂਡ ਤੋਂ, ਜੇ ਭਾਈ ਸਾਹਿਬ ਉੱਥੇ ਇੰਗਲੈਂਡ ਤੋਂ ਗੱਲਾਂ ਕਰਦੇ ਆ, ਤੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇੰਗਲੈਂਡ ਦੇ ਵਿੱਚ ਮਾਰਗਰਟ ਥੈਚਰ ਨੂੰ ਇੰਦਰਾ ਗਾਂਧੀ ਨੇ ਪਹਿਲਾਂ ਹੀ ਚਿੱਠੀਆਂ ਲਿਖੀਆਂ ਸੀਗੀਆਂ, ਤੇ ਰਾਜਸਥਾਨ ਦੇ ਵਿੱਚ 2 ਸਾਲ ਪਹਿਲਾਂ ਹੀ ਹਰਿਮੰਦਰ ਸਾਹਿਬ ਦਾ ਮਾਡਲ ਬਣਾ ਕੇ ਉੱਥੇ ਆਰਮੀ ਨੇ ਟੈਸਟ ਕੀਤਾ ਸੀ। ਇਹ ਸਾਰੇ ਤੁਹਾਨੂੰ ਪ੍ਰੂਫ ਮਿਲਦੇ ਆ, ਇੱਦਾਂ ਦੇ ਭਾਈ ਸਾਹਿਬ ਨੂੰ ਦੱਸਣਾ ਚਾਹੀਦਾ। ਸੋ ਹੁਣ ਜਿਹੜੀ ਆ ਇਹਦਾ ਬੇਅੰਤ ਸਿੰਘ ਦਾ ਕੀ ਆ ਪੋਤਾ ਜਿਹੜਾ ਸੀ, ਇਹਦਾ ਨਾਮ ਮੈਨੂੰ ਹੁਣ ਪਤਾ ਨੀ, ਬਿੱਟਾ ਬਿੱਟੂ ਪਤਾ ਨੀ ਕੀ ਹੈ ਜੀ, ਇਹ ਹੁਣ ਆਪਣਾ ਹਾਂਜੀ ਇਹ ਮੂੰਹ ਖੋਲਦਾ। ਇਹਨੂੰ ਪਤਾ ਹੋਣਾ ਚਾਹੀਦਾ ਕਿ ਇਹਦੇ ਦਾਦੇ ਨੇ ਕਿੰਨਾ ਪੰਜਾਬ ਦੇ ਜਿਹੜੇ ਯੂਥ ਆ ਕਿੰਨਾ ਕਾਂਡ ਉਹਨਾਂ ਨੇ ਕੀਤਾ, ਹਾਂਜੀ। ਤੇ ਇੱਦਾਂ ਦੇ ਆਦਮੀ ਹੈ ਜਿਹੜੇ ਕਿ ਖਰਾਬ ਕਰਦੇ ਆ। ਹੁਣ ਇਹਨਾਂ ਨੂੰ ਮੋਦੀ ਵੀ ਇਸ ਤਰ੍ਹਾਂ ਦੇ ਹੀ ਹੈ, ਵੀ ਸਿਰਫ ਪੋਲੀਟਿਕਸ ਵਰਤਦਾ। ਜਿਹੜੇ ਜੈਨੋਸਾਈਡ ਕਹਿੰਦੇ ਆ, ਜੈਨੋਸਾਈਡ ਨੀ ਹੈਗਾ ਜੀ, ਆ ਨੀ ਵਾ, ਇਹ ਤਾਂ ਕੋਰਟ ਨੇ ਪ੍ਰੂਫ ਕਰਤਾ ਜੈਨੋਸਾਈਡ ਆ। ਕੈਨੇਡਾ ਦੀ ਸਰਕਾਰ ਨੇ ਕੈਲੀਫੋਰਨੀਆ ਦੇ ਵਿੱਚ ਤੇ ਅਮਰੀਕਾ ਦੇ ਹੋਰ ਸਟੇਟ ਨੇ ਸਾਰਾ ਦੱਸਿਆ ਕਿ ਉਹਨਾਂ ਨੇ ਮੰਨ ਲਿਆ ਕਿ ਇਹ ਜੈਨੋਸਾਈਡ ਸੀਗਾ। ਤੇ ਇਸ ਤਰ੍ਹਾਂ ਇਹ ਭਾਈ ਸਾਹਿਬ ਨੂੰ ਸਾਨੂੰ ਸਮਝਾਉਣਾ ਚਾਹੀਦਾ ਹੈ ਤਾਂ ਕਿ ਇਹਨਾਂ ਨੂੰ ਭੁਲੇਖਾ ਨਾ ਪਵੇ। ਮਿਹਰਬਾਨੀ ਇਸ ਤਰ੍ਹਾਂ ਦੀ ਜੀ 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 ਮਿਹਰਬਾਨੀ ਜੀ ਮਿਹਰਬਾਨੀ, ਬਿਲਕੁਲ ਮੈਂ ਤੁਹਾਡੇ ਜਜ਼ਬਾਤਾਂ ਦੀ ਕਦਰ ਕਰਦਾ। ਮੇਰੇ ਨਾਲ ਹੋਰ ਵੀ ਕਾਲਰ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਹਰਸ਼ੀਤ ਸਿੰਘ ਜੀ, ਸਾਰਾ ਕੁਝ ਸੁਮੇਰਾ ਕਹਿ ਤਾਂ ਦਿੱਤਾ, ਹੁਣ ਤਾਂ ਇਹ ਹਫ਼ਤਾ ਦੇ ਸ਼ਹੀਦਾਂ ਨੂੰ ਪ੍ਰਣਾਮ ਦਾ ਚੱਲ ਰਿਹਾ ਆਪਾਂ ਜੀ ਜੀ ਜੀ, ਤੇ ਇਹ ਵਿੱਚ ਆਪਣੇ ਹੋਰ ਹੀ ਗੱਲਾਂ ਲੜਾਈ ਜਾਂਦੇ। ਕਾਲਕ ਮਣੀ ਵੀ ਹੈ, ਕਾਲਕ ਤੋਂ ਪਹਿਲਾਂ ਜੰਮਣ ਲੱਗੇ ਹੀ ਮਿਲਾ ਕੇ ਆਏ ਸੀ ਵੀ ਅਸੀਂ ਮਾੜੇ ਕੰਮ ਕਰਾਂਗੇ ਤੇ ਸਾਡੇ ਲੋਕ ਕਾਲਕ ਮਰਨਗੇ ਜੀ। ਹੁਣ ਇੰਦਰਾ ਗਾਂਧੀ ਨੂੰ ਕੀ ਲੋੜ ਸੀ ਏਡੇ ਪੰਗੇ ਲੈਣ ਦੀ,
ਪੰਜਾਬ ਤਾਂ ਆਪਦੇ ਹੱਕ ਮੰਗਦਾ ਸੀ, ਹੁਣ ਵੀ ਮੰਗਦਾ ਜੀ ਜੀ ਜੀ। ਹੁਣ ਅਕਾਲ ਕਿੰਨਾ ਮਲਦੇ ਤਾਂ ਲੋਕਾਂ ਚ ਇਹਨਾਂ ਦਾ ਰੌਲਾ ਨੀ ਪੈਣਾ ਸੀ ਜੀ। ਦੂਜਾ ਸਰਦਾਰ ਹੀ ਜਾ ਕੇ ਉਹਦੀ ਅਕਾਲ ਖਿਲਾ ਰਿਹਾ ਆਪਦੀ ਪੱਗ ਦੇ ਨਾਲ ਜੀ ਜੀ। ਉਹ ਕਿੱਡੀ ਬਦਨਾਮੀ ਸਿੱਖ ਕਰਾਈ ਜਾਂਦੇ ਆ, ਆਪਾਂ ਕਿਹੜੇ ਪਾਸੇ ਖੜੇ ਆ ਜੀ ਜੀ। ਜਦੋਂ ਕਲਿੰਟਨ ਗਿਆ ਸੀ 2000 ਚ ਤੇ ਉਦੋਂ ਛੱਤੀਪੁਰਾ ਚ 36 ਸਿੰਘ ਮਾਰੇ ਜੀ ਜੀ, ਕੋਈ ਨੀ ਬੋਲਿਆ ਜੀ। ਇੱਕ ਰਾਜੀਵ ਗਾਂਧੀ ਦੇ ਉੱਤੇ ਕਾਲਖ ਮਿਲੀ ਆ, ਜਦੋਂ ਰਾਜੀਵ ਗਾਂਧੀ ਮਰਿਆ ਉਦੋਂ ਕਾਹਦੋਂ ਨੀ ਕੋਈ ਲੋਕ ਮਾਰੇ ਗਏ ਜੀ ਜੀ ਜੀ। ਉਦੋਂ ਉਹਦੇ ਭੈਣ ਭਰਾ ਇਹ ਭਤੀਜੇ ਕਿੱਥੇ ਗਏ ਸੀਗੇ? ਇਹ ਜਿਹੜੇ ਲੋਕ ਇਸ ਦੇਸ਼ ਚ ਰਹਿੰਦੇ ਆ, ਜੇ ਮੂਹਰੇ ਗਲਤ ਬੰਦਾ ਆਉਂਦਾ ਹੋਵੇ ਨਾ ਰਾਹ ਛੱਡ ਜਾਂਦੇ ਆ ਜੀ, ਜਾਂ ਕਿਸੇ ਦੁਕਾਨ ਚ ਵੜ ਜਾਂਦੇ ਵੀ ਸਾਨੂੰ ਇਹ ਕੁੱਟੇ ਨਾ ਜੀ। ਤੇ ਉਹ ਖਾਲਸੇ ਤਾਂ ਆਪਦੇ ਘਰੇ ਹੀ ਬੈਠੇ ਸੀ, ਦਰਬਾਰ ਸਾਹਿਬ ਸਾਡਾ ਘਰ ਆ ਜੀ। ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਉੱਥੇ ਪਹਿਲਾਂ ਘੋੜੇ ਤੇ ਹਥਿਆਰ ਹੀ ਮੰਗਾਏ ਸੀ ਉਸ ਥਾਂ ਤੇ ਜੀ। ਚੰਗੇ ਚੰਗੇ ਘੋੜੇ ਤੇ ਚੰਗੀਆਂ ਚੰਗੀਆਂ ਬੰਦੂਕਾਂ ਤੇ ਢਾਲਾਂ ਸਾਡੇ ਕੋਲੇ ਆਉਣ ਇਸ ਘਰ ਚ, ਫੇਰ ਅਸੀਂ ਦਿੱਲੀ ਵਾਲਿਆਂ ਨਾਲ ਪੰਗਾ ਲੈ ਸਕਦੇ, ਹੁਣ ਵੀ ਦਿੱਲੀ ਨਾਲ ਹੀ ਪੰਗਾ ਜੀ। ਇਹਨਾਂ ਲੋਕਾਂ ਨੂੰ ਸਾਡੀ ਹਿਸਟਰੀ ਦਾ ਪਤਾ ਹੀ ਨੀ ਹਲੇ ਲੱਗਾ ਜੀ। ਇਹਨਾਂ ਨੇ ਤਾਂ ਨਾ ਜੇ ਇੰਦਰਾ ਗਾਂਧੀ ਨਾ ਮਰਦੀ ਤੇ ਇਹਨਾਂ ਨੇ ਹਰਿਆਣੇ ਤੱਕ ਪਾਕਿਸਤਾਨ ਦੇ ਵਿੱਚ ਆਪਣੀ ਜਾ ਜਾਂਦੀ ਕਰਾ ਦੇਣੀ ਸੀ ਪਾਕਿਸਤਾਨ ਨਾਲ ਲੜਾਈ ਲਾ ਕੇ ਜੀ। ਇੰਦਰਾ ਨੇ ਤਾਂ ਆਪਦੇ ਪੁੱਤ ਮਰਵਾਉਣ ਤੇ ਨੀ ਪਿੱਛਾ ਛਡਾਇਆ, ਇਹ ਪੋਲੀਟੀਕਲ ਲੋਕਾਂ ਨੂੰ ਪੁੱਤ ਧੀ ਦਾ ਉਹਨੇ ਪਹਿਲਾਂ ਘਰ ਵਾਲਾ ਵੀ ਮਰਾਤਾ, ਹੁਣ ਬਾਪੂ ਗਾਂਧੀ ਦਾ ਅਫਰੀਕਾ ਦੇ ਵਿੱਚ ਬੁੱਤ ਲਾ ਤਾ, ਉਹਨੂੰ ਬਾਪੂ ਹੀ ਕਹੀ ਜਾਂਦੇ, ਨਹਿਰੂ ਨੂੰ ਚਾਚਾ ਕਹੀ ਜਾਂਦੇ ਆ, ਜਿਹੜੇ ਸਾਹਿਬਜ਼ਾਦੇ ਇਹਨਾਂ ਦਿਨਾਂ ਦੇ ਵਿੱਚ ਦੇਖੋ ਕਿਹੜੀਆਂ ਠੰਡ ਦੇ ਵਿੱਚ ਠੰਡੇ ਬੁਰਜਾਂ 'ਚ ਰੱਖੇ ਆ ਰੰਗਿਆਂ ਨੇ ਜੀ, ਹੈਨਾ ਜੀ। ਤੇ ਚੰਦੂ ਬਾਹਮਣਾਂ ਨੇ ਜਾ ਕੇ ਉਹਨਾਂ ਨੂੰ ਫੜਾਇਆ, ਨਾਲੇ ਪੈਸਾ ਲਕੋ ਲਿਆ ਜੀ ਮਾਤਾ ਜੀ ਗੁਜਰੀ ਦਾ। ਤੇ ਦੇਖੋ ਮੋਤੀ ਮਹਿਰਾ ਜੀ ਨੇ ਜਾ ਕੇ ਦੁੱਧ ਪਿਆ ਉਹਦੀਆਂ ਘਰਾਂਲੀਆਂ ਦੇ, ਜਿੰਨੀਆਂ ਵੀ ਟੂਮਾਂ ਸੀਗੀਆਂ ਗਹਿਣੇ ਵੇਚ ਕੇ ਚੌਂਕੀਦਾਰਾਂ ਨੂੰ ਪਿਆ ਕੇ, ਸਿਕਿਉਰਿਟੀ ਵਾਲਿਆਂ ਨੂੰ ਭਾਈ ਇਹ ਭੁੱਖੇ ਆ ਬੱਚੇ ਜੀ ਜੀ ਜੀ। ਇਹ ਸਾਡੇ ਲੋਕ ਆ ਜਿਹੜੇ ਹਰਕੀਤ ਸਿੰਘ ਕਿੱਧਰ ਨੂੰ ਚੱਲੇ ਹੋਏ ਆ, ਇੱਥੇ ਰਹਿੰਦੇ ਆ ਇੰਗਲੈਂਡ 'ਚ, ਇਹਨਾਂ ਨੂੰ ਹਲੇ ਤੱਕ ਸੱਚ ਝੂਠ ਦਾ ਪਤਾ ਹੀ ਨਹੀਂ ਲੱਗਾ। ਲੋਕ 34 ਸਾਲ ਕੇਸ ਲੜਦੇ, ਘਰ ਬਾਰ ਵੇਚ ਕੇ ਸੜਕਾਂ ਤੇ ਬੈਠੇ ਆ ਜੀ। ਉਹ ਬਜ਼ੁਰਗ ਹੋ ਗਈਆਂ ਮਾਤਾਵਾਂ 36 ਸਾਲਾਂ 'ਚ ਜੀ, ਤੇ ਉਹਨਾਂ ਦਾ ਕੋਈ ਕੇਸ ਹੀ ਨਹੀਂ ਸੁਣ ਰਿਹਾ। ਇਹ ਬੋਲੀ ਜਾਂਦੇ ਆ, ਪਤਾ ਨੀ ਆਪਣੀ ਐਨਰਜੀ ਵੇਸਟ ਕਰਦੇ ਆ ਵੀ ਇਹਨਾਂ ਨੂੰ ਇੱਕ ਟੀਕਾ ਲਾ ਦਿਓ, ਆਪੇ ਇਹ ਭੁੰਕ ਜਾਣਗੇ, ਤੁਹਾਡਾ ਟਾਈਮ ਖਰਾਬ ਹੋਊਗਾ ਜੀ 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 ਜੀ। ਇਹਨਾਂ ਨੂੰ ਕੁਛ ਅਸੀਂ ਇੱਥੇ ਰਹਿੰਦੇ ਆ, ਇੱਥੇ ਆ ਕੇ ਕਿਸੇ ਨਾਲ ਵੀ ਇਹ ਗੱਲਬਾਤ ਕਰ ਸਕਦੇ ਆ ਜੀ ਜੀ ਜੀ। ਹਿਸਟਰੀ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ ਔਰ ਉਸ ਤੋਂ ਬਾਅਦ ਹੀ ਕਮੈਂਟ ਦੇਣਾ ਚਾਹੀਦਾ, ਮੈਂ ਇਸ ਗੱਲ ਤੋਂ ਐਗਰੀ ਕਰਦਾ ਤੁਹਾਡੀ ਜੀ। ਨਹੀਂ ਨਹੀਂ ਪਿੰਡਾਂ ਵਾਲੇ ਤੇ ਇੱਕ ਵੀ ਕੇਸ ਨਹੀਂ ਇੰਡੀਆ ਗੌਰਮੈਂਟ ਇੰਡੀਆ ਦੀ ਸਰਕਾਰ ਕੋਲੇ ਜੀ ਜੀ। ਰਾਜੀਵ ਗਾਂਧੀ ਦੇ ਬੁੱਤ ਕਿਵੇਂ ਪੰਜਾਬ 'ਚ ਲੱਗ ਗਏ, ਤੇ ਸੰਤ ਜਰਨੈਲ ਸਿੰਘ ਦਾ ਜਦੋਂ ਹਲੇ ਕਿਹਾ ਹੀ ਸੀ ਵੀ ਦਰਬਾਰ ਸਾਹਿਬ 'ਚ ਲਾਉਣਾ, ਤੇ ਸਾਰੇ ਰਾਸ਼ਟਰ ਨੇ ਰੌਲਾ ਪਾ ਲਿਆ ਵੀ ਪਿੰਡਾਂ ਵਾਲੇ ਦਾ ਪੋਸਟ ਉੱਥੇ ਫੋਟੋ ਨਹੀਂ ਲੱਗਣੀ ਚਾਹੀਦੀ ਜੀ ਜੀ। ਦੇਖੋ ਆਪਣੇ ਵਿੱਚ ਕਿੱਥੇ ਖੜੇ ਆ ਸਿੱਖ। ਆ ਜਿਹੜਾ ਬੇਅੰਤੇ ਦਾ ਪੋਤਾ ਬੋਲਦਾ ਫਿਰਦਾ ਉੱਥੇ ਜਾ ਕੇ ਦੁੱਧ ਨਾ ਧੋਂਦਾ, ਆਪਦੇ ਦਾਦੇ ਦਾ ਤਾਂ ਕਦੇ ਪਾਣੀ ਦਾ ਨਾਂ ਨੀ ਲਿਆ ਹੋਣਾ, ਆਪਦੇ ਮਾਂ ਨੂੰ ਆਪਦੇ ਚਾਚੇ ਤਾਂ ਇਹਨੂੰ ਕਦੇ ਪੁੱਛਿਆ ਨੀ ਹੋਣਾ ਜੀ ਜੀ। ਤੇ ਇਹ ਨਰੈਣੂ ਮੰਤ ਦੀ ਲਾਜ ਨੀ ਬੇਅੰਤੇ ਦੇ ਪੋਤੇ ਦੀ ਕੀ ਲੱਗਦੀ ਆ? ਸਹੀ ਗੱਲ ਹੈ ਜੀ। ਹਾਂਜੀ ਇਹ ਬੇਅੰਤੇ ਦੀ, ਇਹਦਾ ਭਰਾ ਮਰ ਗਿਆ ਬਾਅਦ ਚ ਹਾਰਟ ਅਟੈਕ ਹੋ ਗਏ ਜੀ, ਤੇ ਇਹਨਾਂ ਦੇ ਬਾਡੀ ਗਾਰਡ ਰੱਖੇ ਆ 50-50। ਇੰਨਾ ਖਰਚਾ ਇਹਨਾਂ ਤੇ ਕਿਉਂ ਕੀਤਾ ਜਾ ਰਿਹਾ ਇਹਨੂੰ ਨੰਗੇ ਅੰਦਰੋਂ ਸੜ ਕੇ ਜੀ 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 ਜੀ। ਜਿੰਨਾ ਇਹਨਾਂ ਲੋਕਾਂ ਤੇ ਖਰਚਾ ਹੋ ਰਿਹਾ ਉਹਨੇ ਤਾਂ ਪੰਜਾਬ ਚ ਗਰੀਬਾਂ ਨੂੰ ਪੜਾ ਲਓ ਤੁਸੀਂ। ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ। ਇੰਨਾ ਪੈਸਾ ਇਹਨਾਂ ਦੀ ਸਿਕਿਉਰਿਟੀ ਦੇ, ਇਹਨਾਂ ਦੀ ਡਾਕਟਰੀ ਦੇ, ਇਹਨਾਂ ਨੂੰ ਪੈਨਸ਼ਨਾਂ, ਉਹ 45,000 ਟੀਚਰ ਤੋਂ ਘਟਾ ਕੇ ਟੀਚਰ ਦੀ ਤਨਖਾਹ 15 ਤੇ ਲੈ ਆਏ, ਇਹਨਾਂ ਦੀ ਤਨਖਾਹ 90 ਤੋਂ 2.5 ਲੱਖ ਤੇ ਚਲੀ ਗਈ ਜੀ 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 ਜੀ। ਇਹ ਇੱਕ ਆਪਦੇ ਕੋਠੀ ਸ਼ਹਿਰ ਚੰਡੀਗੜ੍ਹ ਲਈ ਇੱਕ ਦਿੱਲੀ ਲਈ ਜਾਂਦੇ ਆ, ਬਿੱਲ ਪਾਣੀ ਛੱਡ ਰਿਹਾ ਅਸੀਂ ਟੈਕਸ ਫੇਰ ਦੇਈ ਜਾਂਦੇ ਆ ਜੀ ਜੀ। ਸਾਡੇ ਗਰੀਬ ਮਰੀ ਜਾਂਦੇ ਆ, ਕੋਈ ਸੂਸਾਈਡ ਕਰੀ ਜਾਂਦਾ। ਇਹਨਾਂ ਬੰਦਿਆਂ ਦੇ ਨਾ ਇੰਨਾ ਟਾਈਮ ਅਸੀਂ ਖਰਾਬ ਨਹੀਂ ਕਰਨਾ ਚਾਹੁੰਦੇ, ਅਸੀਂ ਫੋਨ ਸੁਣਨ ਵਾਲੇ ਹਾਂ ਜੀ, ਤੇ ਪਰ ਤੁਹਾਡਾ ਅਸੀਂ ਟਾਈਮ ਖਰਾਬ ਕੀਤਾ ਸੋਰੀ, ਪਰ ਇਹਨਾਂ ਲੋਕਾਂ ਨੂੰ ਸੋਚ ਕੇ ਫੋਨ ਕਰਨੇ ਚਾਹੀਦੇ ਆ। ਨਹੀਂ ਨਹੀਂ ਜੀ, ਮਿਹਰਬਾਨੀ ਜੀ ਮਿਹਰਬਾਨੀ, ਤੁਸੀਂ ਆਪਣੇ ਕਮੈਂਟ ਰੱਖੇ ਔਰ ਆਪਣੇ ਜਜ਼ਬਾਤ ਸਾਡੇ ਨਾਲ ਰੱਖੇ। ਬਿਲਕੁਲ ਇਤਿਹਾਸ ਪਤਾ ਹੋਣਾ ਚਾਹੀਦਾ ਹੈ ਕਾਲ ਕਰਨ ਤੋਂ ਪਹਿਲਾਂ। ਮੇਰੇ ਨਾਲ ਹੋਰ ਵੀ ਕਾਲਰ ਜੁੜੇ ਹੋਏ ਹਨ, ਉਹਨਾਂ ਦੇ ਵੀ ਵਿਚਾਰ ਆਪਾਂ ਲੈ ਲਈਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਮੈਂ ਲੰਡਨ ਤੋਂ ਬੋਲਦਾ ਜੀ, ਪਰਮਜੀਤ ਸਿੰਘ ਉੱਪਲ ਬੋਲਦਾ ਜੀ। ਜੀ ਪਰਮਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ? ਹਾਂਜੀ ਜੀ, ਜਸਵੰਤ ਜਰਨੈਲ ਸਿੰਘ ਪਟਰਾਲੇ ਬਾਰੇ ਬੋਲਦੇ ਆ, ਉਹ 84 ਵਿੱਚ ਹਰਿਮੰਦਰ ਸਾਹਿਬ ਚੋਂ ਗਿਆ।
ਜੀ ਜੀ 1947 ਵਿੱਚ ਪਿੰਡਰਾਲਾ ਹੈ ਨਹੀਂ ਸੀਗਾ ਜਦੋਂ ਆਪਾਂ ਨੂੰ ਕ੍ਰਾਈਮ ਪੇਸ਼ਾ ਕੌਮ ਕਿਹਾ ਗਿਆ ਉਦੋਂ ਪਿੰਡਰਾਲਾ ਸੀ ਜਦੋਂ 4 ਜੁਲਾਈ 1955 ਨੂੰ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਗਿਆ ਉਸਦਾ ਪਿੰਡਰਾਲਾ ਸੀ ਜੀ ਜਦੋਂ 1966 ਵਿੱਚ ਸਾਨੂੰ ਲੰਗੜਾ ਪੰਜਾਬ ਦਿੱਤਾ ਗਿਆ ਉਸਦਾ ਪਿੰਡਰਾਲਾ ਸੀ ਜਿਹੜਾ ਧਰਮਜੱਤ ਮੋਰਚਾ ਆ ਜਿਹੜਾ ਆਨੰਦਪੁਰ ਦਾ ਮਤਾ 73 ਪਾਸ ਹੋਇਆ ਉਦੋਂ ਪਿੰਡਰਾਲਾ ਸੀ ਮੋਰਚਾ ਸੰਤ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤਾ ਨਾ ਕਿ ਪੰਡਾਲੇ ਨੇ ਸ਼ੁਰੂ ਕੀਤਾ ਉਹ ਤਾਂ ਪਬਲਿਕ ਸਪੋਰਟ ਸੀ ਉਹ ਸਪੋਰਟ ਤੇ ਆਇਆ ਨਾ ਕਿ ਸ਼ੁਰੂ ਕੀਤਾ ਇਹ ਪੰਜਾਬ ਦੀਆਂ ਕੀ ਮੰਗਾਂ ਸੀਗਾ ਮੰਗਾਂ ਪੰਜਾਬ ਦੇ ਅਟੈਕ ਹਰਿਮੰਦਰ ਸਾਹਿਬ ਤੇ ਕੀਤਾ ਗਿਆ ਫਿਰ ਤੁਸੀਂ ਗੱਲ ਇਹ ਕਹਿੰਦੇ ਕਿ ਰਾਹੁਲ ਗਾਂਧੀ ਨਿਆਣਾ ਸੀਗਾ ਜੇ ਕਾਮਨ ਦਾਦਾ ਮਾਰੂ ਤੇ ਕੈਨੇਡਾ ਗੌਰਮੈਂਟ ਮਾਫ਼ੀ ਮੰਗ ਸਕਦੀ ਹੈ ਤਾਂ ਰਾਹੁਲ ਗਾਂਧੀ ਕਾਂਗਰਸ ਵੱਲੋਂ ਮਾਫ਼ੀ ਕਾਹਤੇ ਨਹੀਂ ਮੰਗ ਸਕਦਾ ਕਿੱਧਰਲਾ ਨਿਆਣਾ ਆ ਜੀ ਜੀ ਫਿਰ ਜੀ ਰਾਜੀਵ ਗਾਂਧੀ ਨੂੰ ਭਾਰਤ ਰਤਨ ਦਾ ਕੋਈ ਅਖਤਿਆਰ ਹੀ ਨਹੀਂ ਸੀ ਉਹਨੇ ਜਿੰਨੇ ਵੀ ਕਾਤਲ ਸੀ ਆਪਣੀ ਮਿਨਿਸਟਰੀ ਵਿੱਚ ਮਿਨਿਸਟਰ ਬਣਾਏ ਆ ਸੱਜਣ ਕੁਮਾਰ ਹੋਵੇ ਜਗਦੀਸ਼ ਟੈਗਲਰ ਹੋਵੇ ਚਾਹੇ ਹੋਰ ਬੰਦੇ ਸੀਗੇ ਉਹਨੂੰ ਫੁੱਲ ਮਿਨਿਸਟਰ ਬਣਾ ਛੱਡਿਆ ਉਹਨੂੰ ਫੁੱਲ ਪਾਵਰ ਦੇ ਛੱਡੀ ਆ ਤੇ ਇਹ ਵੀ ਭਾਰਤੀ ਜਨਤਾ ਪਾਰਟੀ ਵੀ ਐਵੇਂ ਅੱਖਾਂ ਦੀ ਧੂੜ ਲਾਉਂਦੀ ਆ ਪਰ ਕਰਨਾ ਇਹਦੀ ਨੀ ਪੁੱਛੋਗੀ ਜੀ ਤੇ ਬਾਕੀ ਹੋਰ ਵੀ ਮੇਰੇ ਕੋਲਰ ਭਰਾ ਕਹਿੰਦੇ ਆ ਪਰ ਇਹਦੇ ਵਿੱਚ ਬਹੁਤ ਕੁਛ ਆ ਸਾਡੇ ਨਾਲ 1947 ਤੋਂ ਹੋਣ ਲੱਗ ਪਿਆ ਸੀ ਅੱਜ ਤੇ ਹੋ ਰਿਹਾ ਹੋ ਗਾਂ ਵੀ ਹੋ ਰਿਹਾ ਜੀ ਮਿਹਰਬਾਨੀ ਜੀ ਮਿਹਰਬਾਨੀ ਬਹੁਤ ਬਹੁਤ ਮਿਹਰਬਾਨੀ ਅਤੇ ਇਹੀ ਸੀਗਾ ਜੀ ਇਸੀ ਵਿਸ਼ੇ ਨੂੰ ਲੈ ਕੇ ਅਸੀਂ ਰੋਜ਼ਾਨਾ ਤੁਹਾਡੇ ਸਾਹਮਣੇ ਆਉਂਦੇ ਹਾਂ ਔਰ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਹੋ ਅਤੇ ਸਾਡਾ ਵੀ ਸਵਾਲ ਇਹੀ ਰਹਿੰਦਾ ਕਿ ਕੀ ਹੁਣ ਅਜਿਹੀ ਰਾਜਨੀਤੀ ਤੋਂ ਉੱਤੇ ਉੱਠ ਕੇ ਵਾਕਈ ਮੈਂ ਇਸ ਗੱਲ ਨੂੰ ਮੰਨਦਾ ਜੀ ਜੋ ਕਹਾਣ ਪੰਜਾਬੀਆਂ ਦਾ ਹੋਇਆ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਗੱਲਾਂ ਅਸੀਂ ਵੇਖੀਆਂ ਉਸ ਤੋਂ ਬਾਅਦ ਵੀ ਉਹ ਵੀ ਅਸੀਂ ਤੁਹਾਡੇ ਸਾਹਮਣੇ ਇਸ ਮੰਚ ਦੇ ਉੱਤੇ ਪ੍ਰੋਗਰਾਮ ਲੈ ਕੇ ਆਏ ਹਾਂ ਕਿ ਕਿਸ ਤਰੀਕੇ ਨਾਲ ਕਈਆਂ ਗੱਲਾਂ ਦੇ ਉੱਤੇ ਵਿਤਕਰਾ ਹੁੰਦਾ ਲੇਕਿਨ ਬੜੇ ਸਾਰੇ ਕਾਲਰਸ ਨੇ ਵਿੱਚ ਇੱਕ ਗੱਲ ਕਹੀ ਕਿ ਇਹਨਾਂ ਮੁੱਦਿਆਂ 'ਤੇ ਉੱਠ ਕੇ ਵਿਕਾਸ ਦੀ ਗੱਲ ਹੋਣੀ ਚਾਹੀਦੀ ਹੈ ਗਰੀਬੀ ਨੂੰ ਹਟਾਉਣ ਦੀ ਗੱਲ ਹੋਣੀ ਚਾਹੀਦੀ ਹੈ ਗੱਲ ਹੋਣੀ ਚਾਹੀਦੀ ਹੈ ਕਿਸ ਤਰੀਕੇ ਨਾਲ ਪੰਜਾਬ ਨੂੰ ਸੁਧਾਰਿਆ ਜਾ ਸਕੇ ਕਿਸ ਤਰੀਕੇ ਨਾਲ ਉੱਥੇ ਹੋਰ ਅਜਿਹੀਆਂ ਗੱਲਾਂ ਹੋ ਸਕਣ ਜਿੱਥੇ ਪੰਜਾਬ ਨੂੰ ਬੈਟਰ ਕੀਤਾ ਜਾ ਸਕੇ ਅਤੇ ਇਹ ਵੀ ਕਈ ਗੱਲ ਜਿਹੜੀ ਸਾਡੇ ਕਾਲਰਾਂ ਨੇ ਸਾਨੂੰ ਦੱਸੀ ਮੈਨੂੰ ਲੱਗਦਾ ਕਿ ਇਹ ਵੀ ਗੱਲ ਲਾਜ਼ਮੀ ਹੈਗੀ ਹੈ ਇਹਦੇ ਉੱਤੇ ਵੀ ਵਿਚਾਰ ਕਰਨ ਦੀ ਜ਼ਰੂਰਤ ਹੈਗੀ ਹੈ ਜ਼ਿਕਰਯੋਗ ਹੈ ਕਿ ਕਈ ਮਸਲੇ ਉੱਠਦੇ ਹਨ ਲੇਕਿਨ ਉਹਨਾਂ ਮਸਲਿਆਂ ਦੇ ਉੱਤੇ ਇਹ ਇੱਕ ਸਭ ਤੋਂ ਅਹਿਮ ਮਸਲਾ ਹੈ ਜਿਹਦੇ ਉੱਤੇ ਗੱਲ ਹੋਣੀ ਚਾਹੀਦੀ ਹੈ ਤੁਹਾਡੇ ਸਾਹਮਣੇ ਅਸੀਂ ਇਹਨਾਂ ਦੇ ਉੱਤੇ ਵੀ ਪ੍ਰੋਗਰਾਮ ਲੈ ਕੇ ਆਉਂਦੇ ਰਹਾਂਗੇ ਮੁੱਦੇ ਲੈ ਕੇ ਆਉਂਦੇ ਰਹਾਂਗੇ ਜਿੱਥੇ ਤੁਸੀਂ ਆਪਣੇ ਪ੍ਰਤੀਕਰਮ ਆਪਣੇ ਤਰਕ ਸਾਡੇ ਸਾਹਮਣੇ ਰੱਖ ਸਕਦੇ ਹੋ ਲੇਕਿਨ ਤੁਸੀਂ ਜੇਕਰ ਕੋਈ ਵਿਚਾਰ ਸਾਡੇ ਨਾਲ ਸਾਂਝੇ ਕਰਨਾ ਚਾਹੁੰਦੇ ਹੋ ਉਹ ਤੁਸੀਂ ਮੈਨੂੰ ਮੇਲ ਵੀ ਕਰ ਸਕਦੇ ਹੋ info@jazzbroadcasting.com harkeerat@jazzbroadcasting.com ਮੈਂ ਉਹਨਾਂ ਸਾਰੇ ਕਾਲਰਸ ਨੂੰ ਮਾਫ਼ੀ ਮੰਗਣਾ ਚਾਹਾਂਗਾ ਜਿਨ੍ਹਾਂ ਦੀ ਮੈਂ ਕਾਲਸ ਨਹੀਂ ਚੱਕ ਪਾ ਰਿਹਾ ਕਿਉਂਕਿ ਮੈਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਫਿਲਹਾਲ ਅੱਜ ਦੇ ਮੁੱਦੇ ਦੇ ਵਿੱਚ ਇਹ ਨਹੀਂ ਮੈਨੂੰ ਹਰਕੀਰਤ ਸਿੰਘ ਆਲੂਵਾਲੀਆ ਅਤੇ ਮੇਰੀ ਪੂਰੀ ਟੀਮ ਨੂੰ ਦਵੋ ਇਜਾਜ਼ਤ ਧੰਨਵਾਦ ਸਤਿ ਸ਼੍ਰੀ ਅਕਾਲ